24 ਤੇ ਜੀਟੀ ਨਿਊਜ਼ ਵਾਚ ਕਰਨ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੀ ਅੱਜ ਦੀ ਦੋਸਤ ਤੇ ਹੋਸਟ ਸੁਖਪ੍ਰੀਤ ਕੌਰ ਅਰੋੜਾ ਤੇ ਮੇਰੇ ਨਾਲ ਅੱਜ ਇੱਥੇ ਗੈਸਟ ਹੈਗੇ ਨੇ ਡਾਕਟਰ ਸਤਪਾਲ ਗਰਗਲਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪ੍ਰੋਗਰਾਮ ਡੀਅਰ ਜ਼ਿੰਦਗੀ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਮੈਂਟਲ ਹੈਲਥ ਬਾਰੇ ਕਿ ਕਿਸ ਤਰ੍ਹਾਂ ਆਪਣੇ ਮੈਂਟਲ ਹੈਲਥ ਦੇ ਇਸ਼ੂਜ਼ ਨੂੰ ਅਸੀਂ ਡਾਇਗਨੋਸ ਕਰ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਇਹਦੇ ਬਾਰੇ ਅਵੇਅਰਨੈਸ ਪੈਦਾ ਕਰ ਸਕਦੇ ਹਾਂ ਤੇ ਆਪਣੇ ਆਲੇ ਦੁਆਲੇ ਵੀ ਲੋਕਾਂ ਨਾਲ ਸ਼ੇਅਰ ਕਰ ਸਕਦੇ ਹਾਂ ਅਵੇਅਰਨੈਸ ਤੇ ਇਹਦੇ ਬਾਰੇ ਹੋਰ ਜਾਣਾਂਗੇ। ਤੇ ਅੱਜ ਦਾ ਐਕਚੁਅਲੀ ਜੋ ਸਾਡਾ ਐਪੀਸੋਡ ਹੈਗਾ ਬਹੁਤ ਸਪੈਸ਼ਲ ਹੈ ਤੇ ਅਸੀਂ ਇਹਦੇ ਵਿੱਚ ਗੱਲ ਕਰਾਂਗੇ ਜ਼ਿਆਦਾ ਡਿਟੇਲ ਦੇ ਵਿੱਚ ਡਿਪਰੈਸ਼ਨ ਬਾਰੇ ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਮੈਂਟਲ ਹੈਲਥ ਦੀ ਇਸ਼ੂਜ਼ ਨੇ ਉਹ ਡਿਪਰੈਸ਼ਨ ਦੇ ਅਰਾਊਂਡ ਹੀ ਨੇ। ਸੋ ਆਓ ਇਹਦੇ ਨਾਲ ਹੀ ਅਸੀਂ ਵੈਲਕਮ ਕਰਦੇ ਹਾਂ ਡਾਕਟਰ ਸਤਪਾਲ ਗਰਗ ਨੂੰ। ਵੈਲਕਮ ਡਾਕਟਰ ਸਾਹਿਬ। ਥੈਂਕ ਯੂ very much. So how was your day today? It's been very good day so far. Very busy, but I think that's okay. That's the normal routine, you know. But I think ਤੁਸੀਂ either a topic mention ਕੀਤਾ depression. I think ਤੁਸੀਂ ਬਿਲਕੁਲ ਠੀਕ ਕਿਹਾ ਕਿ ਬਹੁਤ common psychiatric or mental illness ਹੈਗੀ ਹੈ ਤੇ ਜਨਰਲੀ ਐਕਚੁਅਲੀ ਅਸੀਂ ਦੇਖਦੇ ਹਾਂ ਕਿ 7% ਜਿਹੜੀ ਐਡਲਟ ਪੋਪੂਲੇਸ਼ਨ ਹੈਗੀ ਆ ਕੈਨੇਡਾ ਜਾਂ US ਤੁਸੀਂ ਦੇਖ ਲਓ ਦੇ ਸਫਰ ਫਰੋਮ ਡਿਪਰੈਸ਼ਨ। ਬਟ ਆਈ ਥਿੰਕ ਲਾਈਫ ਟਾਈਮ ਜਿਹੜਾ ਪ੍ਰੈਵਲੈਂਸ ਹੈਗਾ ਜਿਹੜਾ ਇੰਸੀਡੈਂਸ ਹੈਗਾ ਉਹ ਵਿਲ ਬੀ 1 in 16 I think no total actually 16% ਹੈਗਾ। So basically 1 in 6 person will have a chance of getting depression in their lifetime. So which is a huge number na? ਤੇ I think depression ਲੋਕੀ I think ਜਾਨਣਾ ਚਾਹਾਂਗੇ ਕਿ ਡੈਫੀਨੇਸ਼ਨ ਕੀ ਹੈਗੀ ਹੈ ਡਿਪਰੈਸ਼ਨ ਦੀ। ਡਿਪਰੈਸ਼ਨ ਐਕਚੁਅਲੀ ਅਸੀਂ ਬੜੀ ਕਾਮਨਲੀ ਯੂਜ਼ ਕਰਦੇ ਹਾਂ ਟਰਮ ਬਟ ਜਿਹੜਾ I think depression as a term is different from clinical diagnosis. ਅੱਛਾ। ਤੇ ਡਿਪਰੈਸ਼ਨ ਐਕਚੁਅਲੀ ਅਸੀਂ ਇਹਨੂੰ ਡਿਫਾਈਨ ਕਰਦੇ ਹਾਂ ਕਿ ਇੱਕ ਮੂਡ ਡਿਸਆਰਡਰ ਹੈਗਾ which causes persistent feeling of sadness. ਜਿਹੜੀ ਫੀਲਿੰਗ ਆਫ ਸੈਡਨੈਸ ਹੈ ਉਹ ਕਾਫੀ ਦੇਰ ਸਾਡੇ ਨਾਲ ਰਹਿੰਦੀ ਹੈ ਉਹਨੂੰ ਅਸੀਂ ਕਹਿੰਦੇ ਡਿਪਰੈਸ਼ਨ। ਐਂਡ ਉਹਦੇ ਨਾਲ ਫਿਰ ਐਕਚੁਅਲੀ ਸਾਡਾ ਇੰਟਰਸਟ ਜਿਹੜੀ ਚੀਜ਼ਾਂ ਅਸੀਂ ਇੰਜੋਏ ਕਰਦੇ ਸੀਗੇ ਪਹਿਲੇ ਉਹ ਵੀ ਘੱਟ ਹੋ ਜਾਂਦਾ ਜਾਂ ਖਤਮ ਹੋ ਜਾਂਦਾ। ਐਂਡ ਕਈ ਵਾਰੀ ਹੁੰਦਾ ਕਿ ਸਾਡੀ ਥਿੰਕਿੰਗ ਜਿਹੜੀ ਹੈਗੀ ਹੈ ਉਹ ਵੀ ਇਫੈਕਟ ਹੁੰਦੀ ਹੈ। ਸੋ ਵੀ ਕੈਨ ਨਾਟ ਥਿੰਕ ਥੋੜੀ ਜਿਹੀ ਜਿੱਦਾਂ ਫੌਗੀ ਹੋ ਜਾਂਦੀ ਹੈ ਫੌਗੀਨੈਸ ਲੈਕ ਆਫ ਕੰਸਨਟ੍ਰੇਸ਼ਨ ਜਿਵੇਂ ਮੈਮਰੀ ਵਗੈਰਾ ਹੁੰਦੀ ਹੈ ਉਹ ਪੂਅਰ ਹੋ ਜਾਂਦੀ ਹੈ। ਤੇ ਇਹ ਐਕਚੁਅਲੀ ਸਾਡੀ ਬਾਕੀ ਬੋਡੀਲੀ ਜਿਹੜੇ ਫੰਕਸ਼ਨ ਹੈਗੇ ਨੇ ਜਿਹੜੀ ਐਪੇਟਾਈਟ ਹੁੰਦਾ ਈਟਿੰਗ ਵਾਸਤੇ ਉਹਦੇ 'ਚ ਵੀ ਇਫੈਕਟ ਹੁੰਦਾ ਔਰ ਨੀਂਦ ਜਿਹੜੀ ਹੁੰਦੀ ਹੈ ਜਾਂ ਤਾਂ ਬਿਲਕੁਲ ਘੱਟ ਹੋ ਜਾਂਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ ਜੋ ਸਾਰੇ ਬੋਡੀਲੀ ਜਿਹੜੇ ਫੰਕਸ਼ਨ ਹੁੰਦੇ ਨੇ ਉਹਨੂੰ ਡਿਪਰੈਸ਼ਨ ਅਫੈਕਟ ਕਰਦਾ। ਸੋ ਮੈਂ ਇੱਕ ਵਾਰੀ ਦੁਬਾਰਾ ਆਈ ਗੈਸ ਡਾਕਟਰ ਸਾਹਿਬ ਦੀਆਂ ਗੱਲਾਂ ਨੂੰ ਰਿਪੀਟ ਕਰ ਦਿੰਦੀ ਕਿ ਜਿਹੜਾ ਡਿਪਰੈਸ਼ਨ ਹੈਗਾ ਇੱਕ ਤਰ੍ਹਾਂ ਨਾਲ ਮੂਡ ਦਾ ਡਿਸਆਰਡਰ ਹੈਗਾ ਜਿਹਦੇ 'ਚ ਕਿ ਸਾਡੇ ਜਿਹੜੇ ਨੀਂਦ ਦਾ ਜਿਹੜਾ ਪੈਟਰਨ ਹੈਗਾ ਜਾਂ ਤਾਂ ਬਹੁਤ ਜ਼ਿਆਦਾ ਨੀਂਦ ਆ ਸਕਦੀ ਹੈ ਜਾਂ ਹੋ ਸਕਦਾ ਸਾਡੀ ਨੀਂਦ ਬਿਲਕੁਲ ਘੱਟ ਜਾਏ। ਇਸ ਤੋਂ ਇਲਾਵਾ ਸਾਡੇ ਖਾਣ ਪੀਣ ਦੇ ਜਿਹੜੇ ਹੈਗੇ ਉਹਦੇ ਟੇਸਟ ਦੇ ਵਿੱਚ ਫਰਕ ਹੋ ਸਕਦਾ ਹੈ ਕਿ ਸਾਡਾ ਬਿਲਕੁਲ ਖਾਣ ਦਾ ਦਿਲ ਨਾ ਕਰੇ ਜਾਂ ਬਹੁਤ ਜ਼ਿਆਦਾ ਵੀ ਖਾਣ ਦਾ ਦਿਲ ਕਰੇ ਵੀ ਹੋ ਸਕਦਾ ਹੈ। ਹਾਂਜੀ ਦੈਟਸ ਰਾਈਟ। ਤੇ ਇਸ ਤੋਂ ਇਲਾਵਾ ਬੜੀਆਂ ਚੀਜ਼ਾਂ ਜਿਹੜੀਆਂ ਕਿ ਸਾਨੂੰ ਜਿੰਨਾ 'ਚ ਬੜਾ ਪਹਿਲੇ ਅੱਛਾ ਲੱਗਦਾ ਸੀਗਾ ਉਹ ਚੀਜ਼ਾਂ ਸਾਡਾ ਕਰਨ ਤੇ ਉਹ ਐਕਟੀਵਿਟੀਜ਼ ਕਰਨ ਤੇ ਸਾਡਾ ਦਿਲ ਨਹੀਂ ਕਰੇਗਾ ਇੱਦਾਂ ਵੀ ਹੋ ਸਕਦਾ ਹੈ। ਸੋ ਇਹ ਕੁਝ ਸਿੰਪਟਮਸ ਹੈਗੇ ਨੇ ਡਿਪਰੈਸ਼ਨ ਦੇ। ਤੇ ਡਾਕਟਰ ਸਾਹਿਬ ਆਈ ਨੋ ਕਿ ਡਿਪਰੈਸ਼ਨ ਆਪਾਂ ਜਿੱਦਾਂ ਤੁਸੀਂ ਕਿਹਾ ਕਿ 6 ਦੇ ਵਿੱਚੋਂ ਇੱਕ ਇਨਸਾਨ ਨੂੰ ਹੋ ਸਕਦਾ ਵਿਚ ਇਜ਼ ਕੁਆਇਟ ਅ ਸਿਗਨੀਫਿਕੈਂਟ ਨੰਬਰ ਦੇਖਿਆ ਜਾਏ ਤਾਂ ਬਿਕਾਜ਼ ਸੋ ਆਈ ਨੋ ਕਿ ਅਸੀਂ ਇਹਦੇ ਬਾਰੇ ਹੁਣ ਇਲਾਜ ਬਾਰੇ ਵੀ ਗੱਲ ਕਰਦੇ ਹਾਂ ਬੜਾ ਕੁਝ। ਤੁਸੀਂ ਮੈਨੂੰ ਥੋੜਾ ਜਿਹਾ ਦੱਸੋ ਕਿ ਅਸੀਂ ਕੁਝ ਐਸੀਆਂ ਕੀ ਐਕਟੀਵਿਟੀਜ਼ ਹੋ ਸਕਦੀਆਂ ਕਿ ਕਿਉਂਕਿ ਕਹਿੰਦੇ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਿਉਰ ਰਾਈਟ ਕਿਉਂਕਿ ਆਫ ਕੋਰਸ ਜੇ ਬੰਦਾ ਬਿਮਾਰ ਹੋ ਗਿਆ ਉਹਨੇ ਟ੍ਰੀਟਮੈਂਟ ਤਾਂ ਲੈਣਾ ਹੀ ਹੈ but let's say if I don't want to be one of those 6%, I want to be in the other 5, ਤਾਂ ਮੈਂ ਐਸੀਆਂ ਕਿਹੜੀਆਂ ਐਕਟੀਵਿਟੀਜ਼ ਜਾਂ ਐਸੀਆਂ ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇ ਸਕਦੇ ਹਾਂ ਤਾਂ ਕਿ ਆਪਣੇ ਆਪ ਨੂੰ ਅਸੀਂ ਇੱਕ ਹੈਲਦੀ ਲਾਈਫ ਰਿਟੇਨ ਜਾਂ ਮੇਨਟੇਨ ਕਰਕੇ ਰੱਖ ਸਕੀਏ। ਉਹਦੇ ਬਾਰੇ ਥੋੜੀ ਜਿਹੀ ਅੱਜ ਗੱਲ ਕਰਦੇ ਹਾਂ। ਦੈਟਸ ਰਾਈਟ। ਸੋ ਆਈ ਥਿੰਕ ਪ੍ਰੀਵੈਂਸ਼ਨ ਤੋਂ ਪਹਿਲੇ ਮੇਬੀ 2 ਮਿੰਟ ਵਾਸਤੇ ਕਾਜ਼ਸ ਦੀ ਗੱਲ ਕਰਦੇ ਹਾਂ ਐਕਚੁਅਲੀ ਕਿਉਂਕਿ ਕਈ ਵਾਰੀ ਹੁੰਦਾ ਕਿ ਸਮ ਥਿੰਗਸ ਵੀ ਕੈਨ ਨਾਟ ਪ੍ਰੀਵੈਂਟ ਇਨ ਲਾਈਫ ਨਾ। ਤੇ ਕਾਜ਼ਸ ਕੀ ਹੁੰਦੇ ਨੇ ਡਿਪਰੈਸ਼ਨ ਦੇ? ਇੱਕ ਤਾਂ ਹੈਗਾ ਬ੍ਰੇਨ ਕੈਮਿਸਟਰੀ। ਕਈ ਲੋਕ ਹੁੰਦੇ ਨੇ ਦੇ ਆਰ ਅਨਫੋਰਚੂਨੇਟਲੀ ਬਿਕੋਜ਼ ਦੇਰ ਇਜ਼ ਅ ਫੈਮਿਲੀ ਹਿਸਟਰੀ ਹੈਗੀ ਆ
so they are more likely to have changes in their brain chemistry with imbalance ਜਿਹਨੂੰ ਕਹਿੰਦੇ neurotransmitter ਜਿਹੜੇ chemicals ਹੁੰਦੇ ਨੇ they actually are not in the optimum amount ਤੇ ਉਹਦੇ ਨਾਲ depression ਹੋ ਸਕਦਾ so that's the brain chemistry is number one ਸੋ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬ੍ਰੇਨ ਦੇ ਅੰਦਰ ਜਿਹੜੇ chemicals ਕੈਮੀਕਲਸ ਨੇ ਹਾਂਜੀ ਉਹ they are not enough in some people so that can cause depression ਸੋ ਇਹ ਬਾਈ ਬਰਥ ਹੋ ਸਕਦਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਕੋਈ ਇਵੈਂਟ ਨਾਲ ਟ੍ਰਿਗਰ ਹੋ ਸਕਦਾ ਹੈ ਕਿ ਇਵੈਂਟ ਨਾਲ ਵੀ ਟ੍ਰਿਗਰ ਹੋ ਸਕਦਾ ਔਰ ਆਈ ਥਿੰਕ ਕਈ ਵਾਰੀ ਹੁੰਦਾ ਕਿ ਕਈ ਲੋਕਾਂ ਦੀ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੈਗੀ ਹੈ ਜੈਨੇਟਿਕ ਫੈਕਟਰਸ ਹੁੰਦੇ ਨੇ ਫਰਸਟ ਡਿਗਰੀ ਰਿਲੇਟਿਵ ਜਿਹੜਾ ਹੁੰਦਾ ਉਹਦੇ ਡਿਪਰੈਸ਼ਨ ਹੁੰਦਾ ਸੋ ਆਈ ਥਿੰਕ ਦੇ ਮੋਰ ਲਾਈਕਲੀ ਟੂ ਡਿਵੈਲਪ ਅਗਰ ਕਿਸੇ ਦਾ ਫਰਸਟ ਡਿਗਰੀ ਰਿਲੇਟਿਵ ਮੀਨਿੰਗ ਕਿ ਪੇਰੈਂਟਸ ਜਾਂ ਸਿਬਲਿੰਗ ਵਗੈਰਾ ਨੂੰ ਅਗਰ ਹੈਗਾ ਡਿਪਰੈਸ਼ਨ so they're 3 times more likely to have depression compared to general population wow okay. so it's a fairly high incidence with genetic so ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਜੇ ਤੁਹਾਡੇ ਪਰਿਵਾਰ ਦੇ ਵਿੱਚ ਲੈਟਸ ਸੇ ਤੁਹਾਡੇ ਮਾਤਾ ਪਿਤਾ ਨੂੰ ਜਾਂ ਭੈਣ ਭਰਾਵਾਂ ਨੂੰ ਕਿਸੇ ਨੂੰ ਇਸ ਪ੍ਰੋਬਲਮ ਦੇ ਨਾਲ ਕਦੇ ਵੀ ਡਾਇਗਨੋਜ਼ ਹੋਏ ਨੇ ਇਨ ਦਾ ਪਾਸਟ ਤਾਂ ਜ਼ਿਆਦਾ ਚਾਂਸਸ ਨੇ ਕਿ ਇਹ ਪ੍ਰੋਬਲਮ ਨੂੰ ਹੋ ਸਕਦੀ ਹੈ ਸੋ ਸਾਨੂੰ ਪ੍ਰੀਵੈਂਸ਼ਨ ਜਾਂ ਉਹਨਾਂ ਹੀ ਆਪਣੀ ਕੇਅਰ ਵੀ ਜ਼ਿਆਦਾ ਕਰਨ ਦੀ ਲੋੜ ਹੈਗੀ ਹੈ ਆਈ ਥਿੰਕ ਸੋ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੈਗੀ ਹੈ ਜਿਨ੍ਹਾਂ ਨੂੰ ਪਹਿਲੇ ਡਿਪਰੈਸ਼ਨ ਹੋ ਚੁੱਕਾ ਹੈ ਸੋ ਦੇ ਹੈਵ ਟੂ ਬੀ ਮੋਰ ਕੇਅਰਫੁਲ ਤੇ ਬਾਕੀ ਸਟ੍ਰੈਸਫੁਲ ਲਾਈਫ ਇਵੈਂਟਸ ਜਿਹੜੇ ਹੁੰਦੇ ਨੇ ਜਿਵੇਂ loss of a loved one trauma divorce isolation lack of support ਇਹ ਸਾਰੀ ਚੀਜ਼ਾਂ ਡਿਪਰੈਸ਼ਨ ਕਰ ਸਕਦੀਆਂ ਨੇ okay then medical conditions ਹੁੰਦੀਆਂ ਕਈ ਜਿਵੇਂ chronic pain ਮੇਰੇ ਕਈ ਪੇਸ਼ੈਂਟਸ ਹੈਗੇ ਨੇ they suffer from depression and chronic pain ਦੋਨੋਂ ਕੰਡੀਸ਼ਨ ਹੈਗੀਆਂ ਹੋਰ chronic condition ਜਿਵੇਂ diabetes heart condition or cancer all those can also lead to depression ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਦੋਂ ਇਹ ਵਾਲੀਆਂ ਪ੍ਰੋਬਲਮਸ ਹੁੰਦੀਆਂ ਇਹਨਾਂ ਦੇ ਨਾਲ ਵੀ ਸਾਡੀ ਬਾਡੀ ਦੇ ਅੰਦਰ ਜਿਹੜੇ ਕੈਮੀਕਲਸ ਨੇ ਉਹ ਇੰਬੈਲੈਂਸ ਹੋ ਸਕਦੇ ਐਗਜ਼ੈਕਟਲੀ ਤੇ ਕਈ ਮੈਡੀਕੇਸ਼ਨ ਜਿਹੜੀਆਂ ਹੁੰਦੀਆਂ ਨੇ ਕਈ ਦਵਾਈਆਂ ਅਸੀਂ ਲੈਂਦੇ ਆ ਦੇ ਆਲਸੋ ਕੈਨ ਕਾਜ਼ ਡਿਪਰੈਸ਼ਨ ਐਜ਼ ਅ ਸਾਈਡ ਇਫੈਕਟ ਸੋ ਇਹ ਵੀ ਆਈ ਥਿੰਕ ਇੱਕ ਚੀਜ਼ ਧਿਆਨ ਚ ਰੱਖਣ ਦੀ ਹੈਗੀ ਹੈ ਥੈਂਕ ਯੂ ਸੋ ਮਚ ਫॉर ਬ੍ਰਿੰਗਿੰਗ ਇਟ ਟੂ एवरीवन's ਅਟੈਂਸ਼ਨ ਕਿ ਕਈ ਜਿਹੜੀਆਂ ਦਵਾਈਆਂ ਅਸੀਂ ਖਾਂਦੇ ਹੈਗੇ ਆ ਕੋਈ ਵੀ ਇੱਕ ਪ੍ਰੋਬਲਮ ਨਹੀਂ ਕਈ ਵਾਰੀ ਉਹਨਾਂ ਦਾ ਸਾਈਡ ਇਫੈਕਟ ਵੀ ਹੋ ਸਕਦਾ ਹੈਗਾ ਡਿਪਰੈਸ਼ਨ ਜਾਂ ਇੰਬੈਲੈਂਸ ਆਫ ਕੈਮੀਕਲਸ ਬਿਲਕੁਲ ਬਾਡੀ ਦੇ ਅੰਦਰ ਹਾਂਜੀ ਤੇ ਕਈ ਵਾਰੀ ਸਬਸਟੈਂਸ ਯੂਜ਼ ਡਿਸਆਰਡਰ ਜਿਹੜੇ ਹੁੰਦੇ ਨੇ ਆਈ ਥਿੰਕ ਲਾਸਟ ਟਾਈਮ ਅਸੀਂ ਡਿਸਕਸ ਕੀਤਾ ਸੀਗਾ ਜਿਵੇਂ ਯੂਜ਼ਿੰਗ ਡਰੱਗਸ ਔਰ ਅਲਕੋਹਲ alcohol actually is a depressant by nature ਤੇ ਉਹਦੇ ਨਾਲ ਕਈ ਵਾਰੀ ਡਿਪਰੈਸ਼ਨ ਹੋ ਜਾਂਦਾ ਜਾਂ ਅਗਰ ਡਿਪਰੈਸ਼ਨ ਆਲਰੇਡੀ ਹੈ ਤੇ it become worse ਅੱਛਾ so I guess you know it's really good to know ਕਿ ਆਪਾਂ alcohol ਦੀ ਵੀ quantity I guess it's good to be ਉਹਦੇ ਲਈ ਵੀ ਅਸੀਂ ਧਿਆਨ ਰੱਖੀਏ ਕਿਉਂਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਵੀ alcohol ਆਪਣੇ ਆਪ 'ਚ ਵੀ ਡਿਪਰੈਸੈਂਟ ਹੈਗਾ ਤੇ ਇਹਦੀ ਕੰਜ਼ੰਪਸ਼ਨ ਦੇ ਨਾਲ ਕਈ ਵਾਰੀ ਇਹਦੇ ਸਿੰਪਟਮਸ ਜੇ ਨਹੀਂ ਹੈਗੇ ਤਾਂ ਆ ਵੀ ਸਕਦੇ ਨੇ ਜਾਂ ਵੱਧ ਵੀ ਸਕਦੇ ਐਗਜ਼ੈਕਟਲੀ ਸੋ ਇਹ ਚੀਜ਼ਾਂ ਮੋਸਟਲੀ ਹੋ ਗਈ ਕਾਜ਼ਸ ਦੀਆਂ ਤੇ ਅਗਰ ਕੋਈ somebody is prone to have depression ਤੇ I think prevention ਵਾਸਤੇ there are few things one can do we cannot totally prevent ਨਹੀਂ ਕਰ ਸਕਦੇ but I think managing stress is the most important thing in my opinion. ਤੇ ਅਗਰ if you recognize ਕਿ there are symptoms of depression ਜਿਹੜੇ ਹੈਗੇ ਨੇ we will talk more in detail about those symptoms ਤੇ you should try to get help as quickly as possible ਕਿਉਂਕਿ ਅਗਰ depression chronic ਹੋ ਜਾਂਦਾ ਜਦੋਂ so it's very hard to treat ਤੇ treatment ਵੀ ਜ਼ਿਆਦਾ time ਲੱਗਦਾ ਉਹਦੇ 'ਚ ਨਾ so I think it's very important ਕਿ as soon as ਤੁਹਾਨੂੰ ਲੱਗੇ ਕਿ ਮੇਰੇ symptoms ਹੈਗੇ ਨੇ depression ਦੇ so we should seek help either from the family physician or other healthcare professional you know ਤੁਸੀਂ actually ਜਾ ਕੇ ਨਾ I think you should talk about ਕਿ I'm suffering from these symptoms and the treatment can start early ਬਾਕੀ I think self care activities ਜਿਹੜੀਆਂ ਹੁੰਦੀਆਂ ਨੇ ਜਿਵੇਂ regular exercise ਹੋ ਗਈ diet has to be balanced and you know I think healthy diet that's important getting good quality sleep that's very important actually you know ਬਿਲਕੁਲ ਸਹੀ ਗੱਲ ਹੈ ਕਿ ਸੋ ਆਈ ਗੈਸ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਆਪਣੇ ਆਪ ਨੂੰ ਅਸੀਂ ਸਾਡੀ ਹੈਲਥ ਠੀਕ ਰਹੇ ਇਹਦੇ ਲਈ ਅਸੀਂ ਆਪਣੇ ਆਪ ਤੇ ਥੋੜਾ ਜਿਹਾ ਟਾਈਮ ਜ਼ਰੂਰ ਇਨਵੈਸਟ ਕਰੀਏ ਚਾਹੇ ਅਸੀਂ ਜਿਮ 'ਚ ਜਾਈਏ ਚਾਹੇ ਵਾਕ ਲਈ ਜਾਈਏ ਜਾਂ ਆਪਣੀ ਫੂਡ ਹੈਬਿਟਸ ਨੂੰ ਥੋੜਾ ਜਿਹਾ ਠੀਕ ਰੱਖੀਏ ਤਾਂ ਕਿ ਸਾਡੀ ਇੱਕ ਅੱਛੀ ਮੈਂਟਲ ਤੇ ਫਿਜ਼ੀਕਲ ਹੈਲਥ ਬਣੇ ਬਿਲਕੁਲ ਆਈ ਥਿੰਕ ਆਈ ਟੋਟਲੀ ਐਗਰੀ ਵਿਦ ਯੂ ਤੇ ਬਾਕੀ ਕਈ ਵਾਰੀ ਹੁੰਦਾ ਕਿ ਸੈਲਫ ਕੇਅਰ ਐਕਟੀਵਿਟੀਜ਼ ਜਿਵੇਂ ਮੈਡੀਟੇਸ਼ਨ ਜਾਂ ਯੋਗਾ ਹੈਗਾ
they also help you actually, they help you relax and feel grounded. And अपने ते में भी time spend करना चाहिए. I think we all should be spending time on ourselves, looking after ourselves. हाँ जी. And I think ਜਦੋਂ ਆਪਾਂ activities ਕਰਦੇ ਹਾਂ ਜਿੱਦਾਂ mindfulness ਜਾਂ meditation ਜਾਂ ਆਪਣੇ ਲਈ ਅਸੀਂ ਸਮਾਂ ਕੱਢ ਕੇ ਆਪਣੇ ਆਪ ਨਾਲ ਬੈਠਦੇ ਹਾਂ, ਉਹਦੇ ਨਾਲ I think ਸਾਡੇ ਜਿਹੜਾ brain wave ਦੇ ਜਿਹੜੇ cycles ਹੈਗੇ ਨੇ I think ਉਹ ਵੀ slow down ਹੁੰਦੇ ਨੇ, right? ਤੇ ਅਸੀਂ ਆਪਣੇ ਆਪ ਨਾਲ ਥੋੜਾ better connected feel ਕਰਦੇ ਹਾਂ. ਬਿਲਕੁਲ, totally agree with you. Yeah, I think ਬਾਕੀ I think ਜਿਨ੍ਹਾਂ ਨੂੰ depression ਪਹਿਲੇ ਅਗਰ ਹੋ ਚੁੱਕਾ ਹੈ they very likely ਕਿ ਦੁਬਾਰਾ second time ਜਾਂ third time ਵੀ ਹੋ ਸਕਦਾ depression. So they have to be extra careful. They have to improve their life after the first episode ਜਿਹੜਾ ਹੈਗਾ depression ਦਾ. ਉਹਦੇ ਬਾਅਦ they have to almost make some changes in their own life and they have to look after themselves more ਤਾਂ ਕਿ ਦੁਬਾਰਾ ਨਾ ਹੋਏ. ਓਕੇ. ਸੋ ਆਈ ਗੈਸ ਮੇਰੇ ਜਿਵੇਂ ਕਿਸੇ ਭੈਣ ਭਰਾ ਨੂੰ ਇੱਦਾਂ ਦੀ ਕੋਈ ਆਲਰੇਡੀ ਪ੍ਰੋਬਲਮ ਆ ਚੁੱਕੀ ਹੈ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਐਕਸਟਰਾ ਧਿਆਨ ਦੇਣ ਦੀ ਲੋੜ ਹੈਗੀ ਕਿਉਂਕਿ ਜਸਟ ਟੂ ਮੇਕ ਸ਼ੋਰ ਕਿ ਦੁਬਾਰਾ ਉਹ ਸਿੰਪਟਮਸ ਨਾ ਆਉਣ ਤੇ ਆਪਣੇ ਆਈ ਗੈਸ ਆਪਣੇ ਪੈਟਰਨਸ ਨੂੰ ਆਪਣੇ ਆਪ ਨੂੰ ਓਬਜ਼ਰਵ ਕਰਨ ਲਈ ਕਿ ਮੈਨੂੰ ਕਿਤੇ ਦੁਬਾਰਾ ਤੋਂ ਸੇਮ ਸਿੰਪਟਮਸ ਨਹੀਂ ਆ ਰਹੇ ਤੇ ਜੇ ਆ ਰਹੇ ਤਾਂ ਇਮੀਡੀਏਟਲੀ ਅਸੀਂ ਉਹਦੇ ਲਈ ਹੈਲਪ ਸੀਕ ਕਰੀਏ ਕਿਸੇ ਪ੍ਰੋਫੈਸ਼ਨਲ ਤੋਂ. ਐਗਜ਼ੈਕਟਲੀ, ਯੈਸ. ਤੇ ਬਾਕੀ ਆਈ ਥਿੰਕ ਤੁਸੀਂ ਐਕਚੁਅਲੀ ਅਸੀਂ ਸਿੰਪਟਮ ਦੀ ਗੱਲ ਕਰ ਰਹੇ ਸੀਗੇ ਕਿ ਸਿੰਪਟਮਸ ਕੀ ਹੁੰਦੇ ਨੇ ਤੇ ਅਸੀਂ ਐਕਚੁਅਲੀ ਸਾਈਕਾਇਟਰਿਸਟ ਜਿਹੜੇ ਹੈਗੇ ਅਸੀਂ ਇੱਕ ਬੁੱਕ ਹੁੰਦੀ ਹੈ ਉਹਦਾ ਨਾਮ ਹੈ DSM-5 ਡਾਇਗਨੋਸਟਿਕ ਐਂਡ ਸਟੈਟਿਸਟੀਕਲ ਮੈਨੂਅਲ ਹੈਗਾ, ਨੰਬਰ 5 ਐਡੀਸ਼ਨ ਹੈਗਾ. ਸੋ ਉਹਦੇ 'ਚ ਐਕਚੁਅਲੀ देयर आर 9 symptoms mainly listed in depression and to diagnose somebody with major depression they have to be 5 symptoms present for at least 2 weeks. Okay ji. So ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ as a psychiatrist ਉਹਨਾਂ ਲਈ ਕਿਸੇ ਵੀ ਪੇਸ਼ੈਂਟ ਨੂੰ ਡਿਪਰੈਸ਼ਨ ਦਾ ਡਾਇਗਨੋਸ ਕਰਨ ਤੋਂ ਪਹਿਲੇ 9 ਡਿਫਰੈਂਟ ਮੈਜ਼ਰਮੈਂਟਸ ਹੈਗੀਆਂ ਜਿਨ੍ਹਾਂ ਚੋਂ ਮਿਨੀਮਮ 5 ਜਿਹੜੀਆਂ ਹੈਗੀਆਂ ਘੱਟ ਤੋਂ ਘੱਟ 2 ਹਫ਼ਤੇ ਜਾਂ ਉਸ ਤੋਂ ਜ਼ਿਆਦਾ ਜੇ ਹੋਏ ਕਿਸੇ ਕੰਟੀਨਿਊਸਲੀ 2 ਵੀਕ ਜਾਂ ਕੰਟੀਨਿਊਸਲੀ 2 ਹਫ਼ਤੇ ਜੇ ਉਹ ਸਿੰਪਟਮਸ ਨੂੰ ਫੀਲ ਕਰਨ ਤਾਂ ਉਸ ਕੇਸ ਦੇ ਵਿੱਚ ਉਹਨਾਂ ਨੂੰ ਡਿਪਰੈਸ਼ਨ ਦਾ ਡਾਇਗਨੋਸਿਸ ਹੈ. ਹਾਂਜੀ, ਠੀਕ ਹੈ. ਤੇ ਸਿੰਪਟਮਸ ਕੀ ਹੈਗੇ ਨੇ ਕਿ ਫੀਲਿੰਗ ਵੈਰੀ ਸੈਡ, ਹੋਪਲੈਸ ਜਾਂ ਵਰਿਡ is number 1. ਠੀਕ ਹੈ ਜੀ. not enjoying things ਜਿਹੜੇ ਪਹਿਲੇ ਸੀ ਇੰਜੋਏ ਕਰਦੇ ਸੀਗੇ, ਕੋਈ ਵੀ ਐਨੀਥਿੰਗ watching television or hobbies, interest ਜੋ ਵੀ ਸੀਗੇ ਤੁਹਾਡੇ you lose interest in that. ਠੀਕ ਹੈ. become easily irritated or frustrated and then there is eating too much or too little. Okay. So I think ਮੈਂ ਨਾਲ ਥੋੜਾ ਜਿਹਾ ਪੰਜਾਬੀ ਵੀ ਕਰ ਰਹੀ ਹਾਂ ਤਾਂ ਕਿ ਸਾਡੇ ਇੰਗਲਿਸ਼ ਤੇ ਪੰਜਾਬੀ ਦੋਵੇਂ ਸਮਝਣ ਵਾਲੇ ਦਰਸ਼ਕਾਂ ਨੂੰ ਇਨਫੋਰਮੇਸ਼ਨ ਮਿਲ ਸਕੇ. ਸੋ ਸਭ ਤੋਂ ਪਹਿਲੇ ਤੁਸੀਂ ਬਹੁਤ ਹੀ ਬਹੁਤ ਜ਼ਿਆਦਾ ਉਦਾਸੀ ਫੀਲ ਹੁੰਦੀ ਹੈ ਆਪਣੇ ਆਪ ਦੇ ਵਿੱਚ, ਹੋਪਲੈਸਨੈਸ ਕਿ ਜਿਵੇਂ ਬਹੁਤ ਢਹਿੰਦੀ ਕਲਾ 'ਚ ਇਨਸਾਨ ਜਿਹੜਾ ਅਸੀਂ ਜਾ ਸਕਦੇ ਹਾਂ ਜਾਂ ਬਹੁਤ ਜ਼ਿਆਦਾ ਚਿੰਤਾ ਫੀਲ ਹੋ ਸਕਦੀ ਹੈ. ਤੇ ਦੂਸਰਾ ਇਹਦੇ ਸਿੰਪਟਮ ਹੈਗਾ ਵੀ ਤੁਸੀਂ ਜਿਹੜੀਆਂ ਚੀਜ਼ਾਂ ਨੂੰ ਬਹੁਤ ਇੰਜੋਏ ਕਰਦੇ ਸੀ ਹੁਣ ਤੁਹਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਉਹ ਆਨੰਦ ਜਾਂ ਉਹ ਇੰਜੋਇਮੈਂਟ ਤੁਸੀਂ ਨਹੀਂ ਫੀਲ ਕਰਦੇ. ਤੇ ਤੀਸਰਾ ਹੈਗਾ ਕਿ ਬਹੁਤ ਹੀ ਜਲਦੀ ਤੁਸੀਂ ਕਿਸੇ ਵੀ ਗੱਲ ਤੋਂ ਖਿਝ ਆਣੀ ਜਾਂ ਵੀ ਕਿਉਂ ਹੋ ਰਿਹਾ ਇੱਦਾਂ ਕਿਉਂ ਹੋ ਰਿਹਾ ਖਿਝ ਆਣਾ ਕਹਿ ਸਕਦੇ ਹਾਂ. ਤੇ ਖਾਣ ਦਾ ਵੀ ਜਿਹੜਾ ਹੈਗਾ ਆਪਣੀ ਐਪੇਟਾਈਟ ਜਾਂ ਤਾਂ ਬਹੁਤ ਜ਼ਿਆਦਾ ਖਾਣ ਦਾ ਦਿਲ ਕਰ ਸਕਦਾ ਜਾਂ ਬਿਲਕੁਲ ਖਾਣ ਦਾ ਦਿਲ ਨਾ ਕਰੇ, ਇਸ ਤਰ੍ਹਾਂ ਵੀ ਹੋ ਸਕਦਾ. ਸੋ ਇਹ ਆਪਣੀਆਂ 4 ਹੋ ਗਈਆਂ. ਸੋ ਆਪਾਂ ਇਹਦੇ ਨਾਲ ਐਕਚੁਅਲੀ ਫਿਰ weight loss ਹੋ ਸਕਦਾ ਜਾਂ weight gain ਹੋ ਸਕਦਾ ਡਿਪੈਂਡਿੰਗ ਔਨ ਐਪੇਟਾਈਟ ਦੇ ਹਿਸਾਬ ਨਾਲ ਨਾ ਕਿ ਕਈ ਐਕਚੁਅਲੀ ਆਈ ਥਿੰਕ ਮੈਜੋਰਿਟੀ ਜਿਹੜੇ ਸੀਵੀਅਰ ਡਿਪਰੈਸ਼ਨ ਜਿਹੜਾ ਹੁੰਦਾ ਉਹਦੇ 'ਚ ਦੇਖਦੇ ਹਾਂ ਕਿ weight loss ਹੁੰਦਾ, ਬਟ ਆਈਵ ਆਲਸੋ ਸੀਨ ਏਟਿਪੀਕਲ ਡਿਪਰੈਸ਼ਨ ਜਿਹੜਾ ਹੁੰਦਾ ਉਹਦੇ 'ਚ weight gain ਵੀ ਹੋ ਸਕਦਾ. ਓਕੇ. ਸੋ ਇਟਸ ਸਟਿਲ ਅ ਡਿਪਰੈਸ਼ਨ but they can gain weight. So ਪੰਜਵਾਂ ਜਿਹੜਾ ਸਿੰਪਟਮ ਹੈਗਾ ਇਹਦੇ 'ਚ ਹੋ ਸਕਦਾ ਬਹੁਤ ਜ਼ਿਆਦਾ ਤੁਹਾਡਾ ਭਾਰ ਵੱਧ ਰਿਹਾ ਹੋਏ ਹੌਲੀ ਹੌਲੀ ਜਾਂ ਤੁਹਾਡਾ ਭਾਰ ਘਟ ਰਿਹਾ ਹੋਏ, ਇਹ ਵੀ ਹੋ ਸਕਦਾ. That's right. ਤੇ ਇੱਕ ਨੀਂਦ ਦਾ ਹੈਗਾ ਨੈਕਸਟ ਵਨ ਜਿਹੜਾ ਹੈਗਾ ਉਹਦੇ 'ਚ ਕਈ ਵਾਰੀ ਹੁੰਦੀ ਟਰਬਲ ਹੁੰਦੀ ਹੈ, ਸੌਣ 'ਚ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ ਜਾਂ ਤੁਸੀਂ ਬਹੁਤ ਜ਼ਿਆਦਾ ਸੌਂਦੇ ਹੋ. ਅਸੀਂ ਉਹਨੂੰ ਕਹਿੰਦੇ ਇਨਸੋਮਨੀਆ ਜਾਂ ਹਾਈਪਰਸੋਮਨੀਆ. ਓਕੇ. ਜਾਂ ਤਾਂ ਨੀਂਦ ਘੱਟ ਆਉਂਦੀ ਹੈ ਬਹੁਤ ਜ਼ਿਆਦਾ ਆਉਂਦੀ ਹੈ So those are the two same thing in the sleep, they can happen both the things. ਠੀਕ ਹੈ ਜੀ. ਸਰ ਜਿਹੜਾ ਸਾਡਾ ਨੈਕਸਟ ਇਹਦੇ ਵਿੱਚ ਸਿੰਪਟਮ ਹੈਗਾ ਉਹਦੇ 'ਚ ਤੁਹਾਨੂੰ ਜਾਂ ਤਾਂ ਤੁਹਾਡੀ ਨੀਂਦ ਬਹੁਤ ਜ਼ਿਆਦਾ ਵੱਧ ਸਕਦੀ ਹੈ ਯਾਨੀ ਕਿ ਤੁਹਾਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ ਤੇ ਜਾਂ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਨੀਂਦ ਆ ਹੀ ਨਹੀਂ ਰਹੀ ਹੈ ਜਿਹਨੂੰ ਇਨਸੋਮਨੀਆ ਕਹਿੰਦੇ ਨੇ. ਤੇ ਜੇ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ ਹਾਈਪਰਸੋਮਨੀਆ, ਉਹਨੂੰ ਹਾਈਪਰਸੋਮਨੀਆ ਕਹਿੰਦੇ ਨੇ. ਐਂਡ ਲੋਕਾਂ ਨੂੰ ਇਹ ਵੀ ਹੋ ਸਕਦਾ ਕਿ ਲੋ એનર્ਜੀ ਜਾਂ ਫਟੀਗ. So energy level is low. Okay.
ਤੇ ਉਹਦੇ ਬਾਅਦ ਹੁੰਦਾ ਕਿ ਡਿਫਿਕਲਟੀ ਇਨ ਕਨਸੈਂਟਰੇਟਿੰਗ, ਜਿਵੇਂ ਮੈਨੂੰ ਸੋਚਣ ਦੀ ਜਿਹੜੀ ਹੁੰਦੀ ਹੈ ਉਹਦੇ 'ਚ ਪ੍ਰੋਬਲਮ ਹੁੰਦੀ ਹੈ, ਕੋਈ ਡਿਸੀਜਨ ਬਣਾਉਣ 'ਚ ਐਕਚੁਅਲੀ ਪ੍ਰੋਬਲਮ ਹੁੰਦੀ ਹੈ, ਤੁਸੀਂ ਯੂ ਆਰ ਇਨ ਪਤਾ ਨਹੀਂ ਲੱਗਦਾ ਕਿ ਕੀ ਡਿਸਾਈਡ ਕਰਨਾ, ਇਹ ਸਿੰਪਲ ਚੀਜ਼ਾਂ ਵਾਸਤੇ ਵੀ, ਔਰ ਰਿਮੈਂਬਰਿੰਗ ਥਿੰਗ ਕਈ ਵਾਰੀ ਮੈਮਰੀ ਜਿਹੜੀ ਹੁੰਦੀ ਹੈ ਦੈਟਸ ਆਲਸੋ ਅਫੈਕਟਡ। ਓਕੇ ਜੀ, ਹਾਂਜੀ ਮੈਂ ਇੱਕ ਸੈਕਿੰਡ ਇਹ ਲੱਗੇ ਵੀ ਦਰਸ਼ਕਾਂ ਨਾਲ ਗੱਲ ਕਰਦਾ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਇਹਦੇ 'ਚ ਕਿਸੇ ਵੇਲੇ ਬਹੁਤ ਹੀ ਘੱਟ એનર્ਜੀ ਆਪਣੇ ਆਪ ਨੂੰ ਫੀਲ ਹੋ ਸਕਦੀ ਹੈ ਕਿ ਬਿਲਕੁਲ ਉੱਠਣ ਦਾ ਦਿਲ ਨਹੀਂ ਕਰ ਰਿਹਾ ਜਾਂ ਉੱਠਣ ਦੀ ਹਿੰਮਤ ਹੀ ਨਹੀਂ ਹੋ ਰਹੀ, ਜਿੱਦਾਂ ਕਹਿ ਲਓ, ਜਾਂ ਬਹੁਤ ਜ਼ਿਆਦਾ ਡੀਪ ਫਟੀਗ ਜਾਂ ਥਕਾਵਟ ਬਹੁਤ ਜ਼ਿਆਦਾ ਸਰੀਰ 'ਚ ਮਹਿਸੂਸ ਹੋਣਾ, ਤੇ ਉਸ ਤੋਂ ਇਲਾਵਾ ਕੋਈ ਵੀ ਕੰਮ ਕਰਨ ਵੇਲੇ ਉਹਦੇ ਵਿੱਚ ਪੂਰੀ ਤਰ੍ਹਾਂ ਧਿਆਨ ਦੇਣਾ, ਜਾਂ ਕੋਈ ਵੀ ਜੇ ਫੈਸਲੇ ਲੈਣੇ ਆ ਜਾਂ ਕੋਈ ਕੰਮ ਕਰਨਾ ਉਹਦੇ ਲਈ ਡਿਸੀਜਨ ਬਣਾਉਣ ਦੇ ਵਿੱਚ ਜਿਵੇਂ ਇੱਕ ਫੌਗ ਜੀ ਮਹਿਸੂਸ ਕਰਨਾ ਕਿ ਸਾਫ਼ ਨਹੀਂ ਸਮਝ ਆ ਰਿਹਾ ਵੀ ਇੱਦਾਂ ਕਰਾਂ ਕਿ ਇੱਦਾਂ ਕਰਾਂ, ਤੇ ਇਸ ਤੋਂ ਇਲਾਵਾ ਚੀਜ਼ਾਂ ਨੂੰ ਯਾਦ ਕਰਨ ਦੇ ਵਿੱਚ ਵੀ ਚੀਜ਼ਾਂ ਯਾਦ ਨਹੀਂ ਆ ਰਹੀਆਂ, ਇਸ ਤਰ੍ਹਾਂ ਵੀ ਹੋ ਸਕਦਾ ਹੈ। ਤੇ ਉਹਦੇ ਇਲਾਵਾ ਹੋ ਸਕਦਾ ਕਿ ਕਈ ਪੇਸ਼ੈਂਟਸ ਉਹਨਾਂ ਨੂੰ ਐਕਚੁਅਲੀ ਇਸ ਤਰ੍ਹਾਂ ਦੇ ਥਾਟ ਵੀ ਹੁੰਦੇ ਦਿਮਾਗ 'ਚ ਕਿ ਕਿ ਮੇਰੀ ਜ਼ਿੰਦਗੀ ਦਾ ਕੀ ਪਰਪਸ ਹੈਗਾ, ਕਿਉਂ ਮੈਂ ਜ਼ਿੰਦਾ ਕਿਉਂ ਹੈਗਾ, ਸੋ ਦੇ ਮੇ ਹੈਵ, ਅਸੀਂ ਉਹਨੂੰ ਕਹਿੰਦੇ ਸੁਸਾਈਡਲ ਥਾਟਸ, ਕਿ ਲਾਈਫ ਇਜ਼ ਨਾਟ ਵਰਥ ਲਿਵਿੰਗ, ਤੇ ਕਈ ਵਾਰੀ ਐਕਚੁਅਲੀ people harm themselves or they have thoughts of harming themselves, ਉਹਨੂੰ ਅਸੀਂ suicidal thoughts ਕਹਿੰਦੇ ਆ। ਉਹਦੇ ਇਲਾਵਾ ਫਿਜ਼ੀਕਲ ਸਿੰਪਟਮ ਕਾਫੀ ਹੁੰਦੇ, ਜਿਵੇਂ ਹੈਡੇਕ, ਬਾਡੀ ਏਕ ਹੁੰਦੇ ਨੇ, ਔਰ ਉਹਦੇ ਨਾਲ ਐਕਚੁਅਲੀ ਕਈ ਵਾਰੀ ਜਿਹੜੀ ਤੁਹਾਡੀ ਇੰਟੀਮੇਸੀ ਦੀ ਜਿਹੜੀ ਫੀਲਿੰਗ ਹੈਗੀ ਹੈ, ਸੈਕਸ ਡਰਾਈਵ, ਉਹ ਵੀ ਘੱਟ ਹੋ ਜਾਂਦੀ ਹੈ। ਦੈਟਸ ਆਲ ਪਾਰਟ ਆਫ ਡਿਪਰੈਸ਼ਨ। ਸੋ ਇਸ ਤੋਂ ਇਲਾਵਾ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਈ ਵਾਰੀ ਜਿਹੜੇ ਬਹੁਤ ਹੀ ਜ਼ਿਆਦਾ ਢਹਿੰਦੀ ਕਲਾ ਵਾਲੇ ਖਿਆਲ ਆ ਸਕਦੇ ਨੇ ਕਿ ਮੇਰੇ ਜ਼ਿੰਦਗੀ ਦਾ ਕੀ ਫਾਇਦਾ, ਜਾਂ ਮੈਂ ਕਿਉਂ ਹੈਗਾ ਇੱਥੇ, ਜਾਂ ਮੇਰੇ ਰਹਿਣ ਦਾ ਕੋਈ ਫਾਇਦਾ ਨਹੀਂ। ਐਂਡ ਆਪਾਂ ਕਈ ਵਾਰੀ ਦੇਖਦੇ ਹਾਂ ਸਮਾਜ ਵਿੱਚ ਇਸ ਤਰ੍ਹਾਂ ਦੀ ਆਪਾਂ ਨਿਊਜ਼ ਵੀ ਸੁਣਦੇ ਹਾਂ ਜਿੱਥੇ ਲੋਕੀ ਆਪਣੇ ਆਪ ਨੂੰ ਹੀ ਨੁਕਸਾਨ ਕਰਨ ਦਾ ਜਾਂ ਆਪਣੇ ਆਪ ਨੂੰ ਆਪਣੇ ਜੀਵਨ ਨੂੰ ਖਤਮ ਕਰਨ ਦੇ ਵੀ ਵਿਚਾਰ ਕਈ ਵਾਰੀ ਆ ਸਕਦੇ ਨੇ। ਤੇ ਇਸ ਤੋਂ ਇਲਾਵਾ ਕਈ ਹੋਰ ਫਿਜ਼ੀਕਲ ਸਿੰਪਟਮਸ ਹੋ ਸਕਦੇ ਨੇ, ਜਿਵੇਂ ਸਿਰ ਦੇ ਵਿੱਚ ਦਰਦ ਹੋਣਾ, ਜਾਂ ਆਪਸ 'ਚ ਗੱਲਬਾਤ ਕਰਨ ਦਾ ਮੂਡ ਨਾ ਕਰਨਾ, ਜਾਂ ਸਪੈਸ਼ਲੀ ਐਜ਼ ਅ ਸਪਾਊਸ ਤੁਹਾਡਾ ਆਪਸ 'ਚ ਇੱਕ ਦੂਸਰੇ ਨਾਲ ਸੇਮ ਰਿਲੇਸ਼ਨ ਨਹੀਂ ਮਹਿਸੂਸ ਕਰਨਾ ਜੋ ਤੁਸੀਂ ਪਹਿਲੇ ਕਰਦੇ ਸੀਗੇ। ਸੋ ਇਸ ਤਰ੍ਹਾਂ ਦੇ ਕਈ ਜਿਹੜੇ ਹੈਗੇ ਨੇ ਇਹ ਸਿੰਪਟਮਸ ਹੋ ਸਕਦੇ ਨੇ ਡਿਪਰੈਸ਼ਨ ਦੇ। ਤੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਇਹ 9 ਜਿਹੜੇ ਸਿੰਪਟਮਸ ਨੇ, ਇਹਨਾਂ ਦੇ ਵਿੱਚੋਂ ਜੇ 5 ਜਾਂ ਇਸ ਤੋਂ ਜ਼ਿਆਦਾ ਤੁਸੀਂ ਫੀਲ ਕਰਦੇ ਹੋ, ਉਹਦਾ ਕੋਈ ਲੈਵਲ ਵੀ ਹੁੰਦਾ ਡਾਕਟਰ ਸਾਹਿਬ? ਹਾਂਜੀ, ਆਈ ਥਿੰਕ ਮੇਰੇ ਹਿਸਾਬ ਨਾਲ ਦੇਰ ਆਰ ਐਕਚੁਅਲੀ ਕਈ ਹੁੰਦੇ ਨੇ ਸਕੇਲਸ ਵੀ ਅਸੀਂ ਯੂਜ਼ ਕਰਦੇ ਵੈਨ ਦ ਪੇਸ਼ੈਂਟ ਪਹਿਲੀ ਵਾਰੀ ਸਾਡੇ ਕੋਲ ਆਉਂਦਾ। ਸੋ ਆਈ ਥਿੰਕ ਹਿਸਟਰੀ ਨਾਲ ਵੀ ਪਤਾ ਲੱਗ ਜਾਂਦਾ ਕਿ ਹਾਊ ਸੀਵੀਅਰ ਇਜ਼ ਦੀ ਇਲਨੈਸ, ਤੇ ਅਸੀਂ ਇਹਨੂੰ ਰੇਟ ਕਰਦੇ ਹਾਂ ਮਾਈਲਡ, ਮੋਡਰੇਟ ਜਾਂ ਸੀਵੀਅਰ। ਤੇ ਉਹਦੇ ਇਲਾਵਾ ਫਿਰ ਰੇਟਿੰਗ ਸਕੇਲਸ ਹੈਗੇ ਨੇ, ਜਿਵੇਂ ਜਿਹੜਾ ਕਾਮਨੈਸਟ ਐਕਚੁਅਲੀ PHQ 9 ਉਹਨੂੰ ਕਹਿੰਦੇ ਹਾਂ ਅਸੀਂ, ਉਹਦੇ 'ਚ 9 ਸਿੰਪਟਮ ਹੈਗੇ ਨੇ। ਸੋ ਸਕੋਰ ਹੁੰਦਾ ਐਕਚੁਅਲੀ ਫਰੋਮ 0 to 3 ਐਕਚੁਅਲੀ ਯੂ ਕੈਨ ਗਿਵ। ਤੇ 0 ਮਤਲਬ ਕਿ ਸਿੰਪਟਮ ਨਹੀਂ ਹੈਗਾ, ਟੋਟਲੀ ਐਬਸੈਂਟ ਹੈਗਾ, ਤੇ 3 ਇਜ਼ ਦ ਵਰਸਟ ਐਕਚੁਅਲੀ। ਸੋ ਐਕਚੁਅਲੀ ਸਕੋਰ ਦੇ ਹਿਸਾਬ ਨਾਲ ਵੀ ਕੈਨ ਫਾਈਂਡ ਆਊਟ ਕਿ ਡਿਪਰੈਸ਼ਨ ਮਾਈਲਡ ਹੈਗਾ ਜਾਂ ਮੋਡਰੇਟ ਹੈਗਾ ਜਾਂ ਸੀਵੀਅਰ। ਓਕੇ, ਸੋ ਡਾਕਟਰ ਸਾਹਿਬ ਆਮ ਇਨਸਾਨ, ਕਿਉਂਕਿ ਹੁਣ ਚਲੋ ਇਹਦੇ ਲਈ ਤਾਂ ਕਈ ਵਾਰੀ ਫਿਜ਼ੀਸ਼ੀਅਨ ਕੋਲ ਜਾ ਕੇ ਆਪਾਂ ਨੂੰ ਅਪਾਇੰਟਮੈਂਟ ਲੈ ਕੇ ਕਰਨਾ ਪੈਂਦਾ ਹੈ, ਪਰ ਕਈ ਵਾਰੀ ਲੋਕੀ ਅੱਜ ਕੱਲ੍ਹ ਕਿਉਂਕਿ ਟਾਈਮ ਕੱਢਣ ਤੋਂ ਪਹਿਲਾਂ ਵੀ ਹੁੰਦਾ ਹੈ ਕਿ ਮੈਂ ਵਾਕਈ ਜਾਵਾਂ ਕਿ ਨਹੀਂ, ਇਹ ਪ੍ਰੋਬਲਮ ਮੈਨੂੰ ਹੈਗੀ ਹੈ ਵੀ ਕਿ ਨਹੀਂ, ਰਾਈਟ? ਸੋ ਇਹਦਾ ਵੀ ਕੋਈ ਇਸ ਤਰ੍ਹਾਂ ਤਰੀਕੇ ਹੈਗੇ ਜਾਂ ਕੋਈ ਵੈਬਸਾਈਟਸ ਹੈਗੀਆਂ ਜਾਂ ਕਿਤੇ ਜਾ ਕੇ ਬੰਦਾ ਜੇ ਆਪਣੇ ਆਪ ਨੂੰ ਪਤਾ ਕਰਨਾ ਚਾਹੇ ਕਿ ਹਾਂ ਵਾਕਈ ਮੈਨੂੰ ਕੋਈ ਜਿਹੇ ਸਿੰਪਟਮਸ ਮੇਰੇ ਉਸ ਕੈਟੇਗਰੀ 'ਚ ਫਾਲ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਮੈਨੂੰ ਵੀ ਇੱਕ ਡਾਕਟਰ ਦੀ ਸਲਾਹ ਲੈਣ ਦੀ ਲੋੜ ਵੀ ਹੈਗੀ ਹੈ ਕਿ ਮੇਬੀ ਇਟ ਇਜ਼ ਜਸਟ ਸਮ ਅਦਰਸ regular sadness? That's right, yeah. I think ਕਈ ਵੈਬਸਾਈਟਸ ਹੈਗੀਆਂ ਨੇ, ਪਰ ਆਈ ਥਿੰਕ ਕੈਨੇਡਾ 'ਚ ਅਸੀਂ ਸਭ ਤੋਂ ਜ਼ਿਆਦਾ ਯੂਜ਼ ਕਰਦੇ ਹਾਂ ਸੈਂਟਰ ਫॉर ਐਡਿਕਸ਼ਨ ਐਂਡ ਮੈਂਟਲ ਹੈਲਥ, ਟੋਰਾਂਟੋ ਜਿਹੜਾ ਹੈਗਾ, ਜਿੱਥੇ ਉਹਨੂੰ ਪਹਿਲੇ ਕਲਾਰਕ ਇੰਸਟੀਚਿਊਟ ਕਹਿੰਦੇ ਹੁੰਦੇ ਸੀਗੇ, ਉਹਦਾ ਨਾਮ ਚੇਂਜ ਹੋ ਗਿਆ ਸੈਂਟਰ ਫॉर ਐਡਿਕਸ਼ਨ ਐਂਡ ਮੈਂਟਲ ਹੈਲਥ, CAMH। ਤੇ ਉਹਨਾਂ ਦੇ ਐਕਚੁਅਲੀ ਪਬਲਿਕ ਇਨਫੋਰਮੇਸ਼ਨ ਔਰ ਐਜੂਕੇਸ਼ਨ ਵੈਬਸਾਈਟ ਹੈਗੀ ਹੈ, ਉਹਦੇ ਤੁਸੀਂ ਐਕਚੁਅਲੀ ਡਿਪਰੈਸ਼ਨ 'ਤੇ ਜਾ ਕੇ ਕਲਿੱਕ ਕਰਕੇ ਦੈਨ ਯੂ ਕੈਨ ਰੀਡ ਕਿ ਕੀ ਸਿੰਪਟਮਸ ਹੁੰਦੇ ਨੇ ਡਿਪਰੈਸ਼ਨ ਦੇ। ਤੇ ਬਾਕੀ ਹੋਰ ਕਈ ਆਨਲਾਈਨ ਸਕੇਲਸ ਵੀ ਹੈਗੇ ਨੇ ਅਵੇਲੇਬਲ, ਰੇਟਿੰਗ ਸਕੇਲਸ ਬੜੇ ਈਜ਼ੀ ਹੁੰਦੇ ਨੇ, ਵਿਦਿਨ 5 ਮਿੰਟਸ ਯੂ ਕੈਨ ਫਿਲ ਦੈਟ ਐਂਡ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਮੇਰੇ ਸਿੰਪਟਮਸ ਵਾਕਈ ਡਿਪਰੈਸ਼ਨ ਕਰਕੇ ਕੋਈ ਹੋਰ ਰੀਜ਼ਨ ਹੈਗਾ। ਠੀਕ ਹੈ ਜੀ। ਬਿਕੋਜ਼ ਡਿਪਰੈਸ਼ਨ
ਹੋਰ ਤਰੀਕੇ ਨਾਲ ਵੀ ਕਈ ਸਿਚੁਏਸ਼ਨ ਦੇ ਨਾਲ ਹੋ ਸਕਦਾ ਹੈ ਕਿ loss of job or anything can actually cause depression. ਕਈ ਵਾਰੀ ਆਈ ਥਿੰਕ ਉਹ ਇੱਕ ਟੈਂਪਰੇਰੀ ਸਿਚੁਏਸ਼ਨ ਵੀ ਹੋ ਸਕਦੀ ਹੈ ਤੇ ਕਈ ਵਾਰੀ ਇਟ ਕੁਡ ਬੀ ਸਮਥਿੰਗ ਮੇਬੀ ਮੋਰ ਰਿਲੇਟਡ ਟੂ ਜੈਨੇਟਿਕਸ ਜਾਂ ਅਦਰਵਾਈਜ਼ ਵੀ ਹੋ ਸਕਦਾ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਜੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਲੱਗ ਰਿਹਾ ਕਿ ਸ਼ਾਇਦ ਮੇਰੇ ਅੰਦਰ ਕੋਈ ਇਹੋ ਜਿਹੇ ਸਿੰਪਟਮਸ ਨੇ ਜਾਂ ਹੋ ਸਕਦਾ ਕਿ ਮੈਨੂੰ ਕੋਈ ਡਿਪਰੈਸ਼ਨ ਦੇ ਸਿੰਪਟਮਸ ਹੋਣ ਤੇ ਤੁਸੀਂ ਉਹਨਾਂ ਨੂੰ ਟੈਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਸ ਤਰ੍ਹਾਂ CMH ਦੀ ਵੈਬਸਾਈਟ ਹੈਗੀ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਉਹਨਾਂ ਦੇ ਸਕੇਲਸ ਹੈਗੇ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਵੈਬਸਾਈਟਸ ਹੈਗੀਆਂ ਜਿੱਥੇ ਤੁਸੀਂ ਉੱਥੇ ਤੁਸੀਂ ਉਹਨਾਂ ਦੇ ਜਿਹੜੇ ਕੁਐਸਚਨਸ ਹੈ ਉਹਨਾਂ ਨੂੰ ਫਿਲ ਆਊਟ ਕਰਕੇ ਤੇ ਤੁਹਾਨੂੰ ਇੱਕ ਆਈਡੀਆ ਲੱਗ ਜਾਂਦਾ ਕਿ ਵਾਕਈ ਮੇਰੇ ਜਿਹੜੇ ਸਿੰਪਟਮਸ ਨੇ ਕਿ ਇਹ ਇਨਫ ਟਾਈਮਲੀ ਹੈਗੇ ਨੇ ਮੇਰੇ ਨਾਲ ਕਿ ਮੈਂ ਵਾਕਈ ਇਹਨੂੰ ਡਿਪਰੈਸ਼ਨ ਦੀ ਕੈਟਾਗਰੀ 'ਚ ਪਾ ਸਕਦਾ ਜਾਂ ਮੈਨੂੰ ਇਮੀਡੀਏਟ ਡਾਕਟਰ ਕੋਲ ਜਾਣ ਦੀ ਲੋੜ ਹੈਗੀ ਜਾਂ ਨਹੀਂ ਹੈਗੀ। ਕਈ ਵਾਰੀ ਹੁੰਦਾ ਕਿ ਫੈਮਿਲੀ ਮੈਂਬਰਸ ਵੀ ਪੁਆਇੰਟ ਆਊਟ ਕਰਦੇ ਨੇ ਕਿ ਦੇ ਸੀ ਕਿ ਚੇਂਜ ਹੋ ਗਿਆ ਕਿਸੇ 'ਚ ਨਾ, ਉਹਨਾਂ ਦੇ ਫੈਮਿਲੀ ਮੈਂਬਰਸ ਦੇ ਕੈਨ ਪੁਆਇੰਟ ਆਊਟ ਕਿ he is not you're not looking right ਜਾਂ ਕੋਈ ਪ੍ਰੋਬਲਮ ਹੈਗੀ ਹੈ so I think it's good to listen to the family members because they may be caring for you and I think ਅਗਰ ਉਹ point out ਕਰਨ ਕਿ ਕੋਈ things are not right then I think one should go to the family doctor and talk to them about it. ਹਾਂਜੀ ਬਿਲਕੁਲ ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਈ ਵਾਰੀ ਹੋ ਸਕਦਾ ਸਾਨੂੰ ਆਪ ਨਾ ਪਤਾ ਚੱਲੇ ਪਰ ਕਈ ਵਾਰੀ ਸਾਡੇ ਆਲੇ ਦੁਆਲੇ ਜਿਹੜੇ ਬਾਕੀ ਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਉਹ ਨੋਟ ਕਰ ਸਕਦੇ ਆ ਵੀ ਕਿ ਤੁਸੀਂ ਵਾਰ-ਵਾਰ ਚੀਜ਼ਾਂ ਭੁੱਲਣ ਲੱਗ ਗਏ ਹੋ ਜਾਂ ਮੈਂ ਦੇਖ ਰਹੀ ਹਾਂ ਤੁਹਾਡਾ ਧਿਆਨ ਨਹੀਂ ਲੱਗ ਰਿਹਾ ਚੀਜ਼ਾਂ ਦੇ ਵਿੱਚ। ਸੋ ਕਈ ਵਾਰੀ ਅਸੀਂ ਹੋ ਸਕਦਾ ਉਸ ਚੀਜ਼ਾਂ ਨੂੰ ਆਪ ਨਾ ਮਹਿਸੂਸ ਕਰੀਏ ਬਟ ਸਾਡੇ ਆਲੇ ਦੁਆਲੇ ਵਾਲੇ ਸਾਨੂੰ ਪੁਆਇੰਟ ਆਊਟ ਕਰ ਸਕਦੇ ਆ। ਤੁਸੀਂ ਆਪ ਵੀ ਦੇਖ ਸਕਦੇ ਹੋ ਜੇ ਤੁਹਾਨੂੰ ਪਰਿਵਾਰ ਦੇ ਵਿੱਚ ਲੱਗਦਾ ਹੈ ਕਿ ਕਿਸੇ ਨੂੰ ਇਸ ਤਰ੍ਹਾਂ ਦੇ ਸਿੰਪਟਮਸ ਹੈਗੇ ਨੇ ਤਾਂ ਥੋੜਾ ਜਿਹਾ ਸਮਾਂ ਕੱਢ ਕੇ ਤੇ ਉਹਦੇ 'ਚ ਦੇਖ ਸਕਦੇ ਹੋ ਵੀ ਕੀ ਇਹ ਵਾਕਈ ਰੈਗੂਲਰ ਵੈਸੇ ਹੀ ਕੋਈ ਪ੍ਰੋਬਲਮ ਹੈ ਕਿਉਂਕਿ ਕਈ ਵਾਰੀ ਕਈ ਪ੍ਰੋਬਲਮ ਬਿਲਕੁਲ ਵੈਸੇ ਹੋ ਸਕਦੇ ਕਿ ਕੋਈ ਸਮਾਂ ਇਹੋ ਜਿਹਾ ਆ ਗਿਆ ਰਾਈਟ ਐਂਡ ਕਈ ਵਾਰੀ ਹੁੰਦਾ ਕਿ ਕਾਫੀ ਟਾਈਮ ਤੋਂ ਬਾਅਦ ਵੀ ਸੇਮ ਸਿੰਪਟਮਸ ਚੱਲ ਰਹੇ ਨੇ ਜੇ ਧਿਆਨ ਨਹੀਂ ਲੱਗ ਰਿਹਾ 4-5 ਹਫ਼ਤੇ ਹੋ ਗਏ ਅਸੀਂ ਸਟਿਲ ਸੇਮ ਸਟੇਟ ਆਫ ਮਾਈਂਡ 'ਚ ਚੱਲ ਰਹੇ ਹਾਂ ਤਾਂ ਡੈਫੀਨੇਟਲੀ ਉਸ ਚੀਜ਼ ਦੇ ਅੱਗੇ ਜ਼ਿਆਦਾ ਧਿਆਨ ਦੇ ਕੇ ਅਸੀਂ ਇਮੀਡੀਏਟ ਜਿਹੜੀ ਹੈਗੀ ਹੈ ਹੈਲਪ ਆਪਣੀ ਮੈਂਟਲ ਹੈਲਥ ਲਈ ਅਚੀਵ ਕਰ ਸਕਦੇ ਹਾਂ। ਆਈ ਥਿੰਕ ਪਰਫੈਕਟ ਠੀਕ ਹੈ ਡਾਕਟਰ ਸਾਹਿਬ ਥੈਂਕ ਯੂ ਸੋ ਮਚ ਤੁਸੀਂ ਇੰਨੀ ਸਾਰੀ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ। ਸੋ ਡਾਕਟਰ ਸਾਹਿਬ ਜਦ ਤੁਹਾਡੇ ਕੋਲ ਲੈਟਸ ਸੇ ਕੋਈ ਫਸਟ ਟਾਈਮ ਕੋਈ ਪੇਸ਼ੈਂਟ ਆਉਂਦੇ ਨੇ ਲੈਟਸ ਸੇ ਉਹਨਾਂ ਨੂੰ ਪਤਾ ਚੱਲਿਆ ਕਿ ਓਕੇ ਆਈ ਮਾਈਟ ਹੈਵ ਸਮ ਸਿੰਪਟਮਸ ਜਾਂ ਆਈ ਹੈਵ ਸਮ ਸਿੰਪਟਮਸ ਤੇ ਮੈਨੂੰ ਹੁਣ ਹੈਲਪ ਲੈਣ ਦੀ ਲੋੜ ਹੈਗੀ ਹੈ ਇੱਥੇ ਤੱਕ ਮੰਨ ਲਓ ਡਾਇਗਨੋਸ ਕਰਕੇ ਪਹੁੰਚ ਗਏ ਤਾਂ ਉਸ ਪੁਆਇੰਟ ਤੇ ਨੈਕਸਟ ਸਟੈਪ ਕੀ ਹੁੰਦਾ? ਹਾਂਜੀ ਸੋ ਆਈ ਥਿੰਕ ਸਾਡੀ ਕੰਟਰੀ 'ਚ ਵੀ ਆਲਵੇਜ਼ ਨੀਡ ਅ ਰੈਫਰਲ ਫਰੋਮ ਫੈਮਿਲੀ ਡਾਕਟਰ। ਠੀਕ ਹੈ ਆਈ ਥਿੰਕ ਸਪੈਸ਼ਲਿਸਟ ਤੁਸੀਂ ਡਾਇਰੈਕਟਲੀ ਨਹੀਂ ਦੇਖਦੇ ਪੇਸ਼ੈਂਟ ਨੂੰ ਆਈ ਥਿੰਕ ਫੈਮਿਲੀ ਡਾਕਟਰਸ ਰੈਫਰ ਕਰਦੇ ਨੇ ਐਂਡ ਜਨਰਲੀ ਥੋੜੀ ਵੇਟ ਲਿਸਟ ਹੁੰਦਾ ਬਟ ਆਈ ਥਿੰਕ ਵਿਦਿਨ ਅ ਮੰਥ অর ਸੋ ਯੂ ਕੈਨ ਸੀ ਦੀ ਸਪੈਸ਼ਲਿਸਟ। ਤੇ ਜਦੋਂ ਸਾਡੇ ਕੋਲ ਆਉਂਦੇ ਨੇ ਤੇ ਅਸੀਂ ਐਕਚੁਅਲੀ ਅਸਿਊਮ ਕਰਦੇ ਹਾਂ ਕਿ ਫੈਮਿਲੀ ਡਾਕਟਰ ਨੇ ਉਹਨਾਂ ਨੂੰ ਫਿਜ਼ੀਕਲ ਐਗਜ਼ਾਮੀਨੇਸ਼ਨ ਕੀਤਾ ਕਿਉਂਕਿ ਕਈ ਮੈਡੀਕਲ ਕੰਡੀਸ਼ਨ ਦੇ ਨਾਲ ਵੀ ਡਿਪਰੈਸ਼ਨ ਹੁੰਦਾ ਸੋ ਆਈ ਥਿੰਕ ਵੀ ਆਲਸੋ ਐਕਸਪੈਕਟ ਕਿ ਉਹਨਾਂ ਨੇ ਕਿ ਰੂਟੀਨ ਬਲੱਡ ਐਂਡ ਯੂਰਿਨ ਵਰਕਅਪ ਕੀਤਾ ਕਿਉਂਕਿ ਕਈ ਕੰਡੀਸ਼ਨ ਹੈ ਜਿਵੇਂ ਲੋ ਥਾਇਰੋਇਡ ਜਿਹੜਾ ਹੁੰਦਾ ਹੈ ਉਹਦੇ ਕਰਕੇ ਹੋ ਸਕਦਾ ਡਿਪਰੈਸ਼ਨ। ਕਈ ਵਾਰੀ ਹੁੰਦੀ ਕਈ ਵਾਈਟਾਮਿਨ ਡੈਫੀਸ਼ੀਐਂਸੀ ਵਗੈਰਾ ਹੁੰਦੀ ਹੈ ਵਾਈਟਾਮਿਨ B12 ਜਾਂ ਆਇਰਨ ਡੈਫੀਸ਼ੀਐਂਸੀ ਦੇ ਨਾਲ ਵੀ ਡਿਪਰੈਸ਼ਨ ਹੁੰਦਾ। ਬਾਕੀ ਅਗਰ ਡਾਇਬੀਟੀਜ਼ ਵਗੈਰਾ ਹੋਏ ਅਨਕੰਟਰੋਲਡ ਡਾਇਬੀਟੀਜ਼ ਉਹਦੇ ਨਾਲ ਵੀ ਡਿਪਰੈਸ਼ਨ ਹੋ ਸਕਦਾ। ਹਾਰਟ ਕੰਡੀਸ਼ਨ ਅਗਰ somebody had a heart attack or they had some bypass surgery ਵਗੈਰਾ ਹੋਈ ਉਹਨਾਂ ਦੀ so they can also get depressed। ਕਈ ਵਾਰੀ ਹੁੰਦਾ ਪਾਰਕਿੰਸਨਸ ਡਿਜ਼ੀਜ਼ ਹੋਰ ਨਿਊਰੋਲੋਜੀਕਲ ਕਈ ਕੰਡੀਸ਼ਨਸ ਹੁੰਦੀਆਂ ਨੇ ਉਹਦੇ ਕਰਕੇ ਵੀ ਡਿਪਰੈਸ਼ਨ ਹੁੰਦਾ। ਸੋ ਵੀ ਅਸਿਊਮ ਕਿ ਫੈਮਿਲੀ ਡਾਕਟਰ ਹੈਜ਼ ਐਕਚੁਅਲੀ ਲੁਕਡ ਐਟ ਆਲ ਦੋਜ਼ ਥਿੰਗਸ। ਅਗਰ ਨਹੀਂ ਤੇ ਮੈਂ ਐਕਚੁਅਲੀ ਜਦੋਂ ਪੇਸ਼ੈਂਟ ਪਹਿਲੀ ਵਾਰੀ ਦੇਖਾਂਗਾ ਆਈ ਵਿਲ ਆਲਵੇਜ਼ ਗਿਵ them a blood form to go for blood test and urine test just to rule out। ਸੋ ਡਾਕਟਰ ਸਾਹਿਬ ਇੱਥੇ ਥੋੜਾ ਜਿਹਾ ਕਿ ਸਮਾਂ ਲੈ ਕੇ ਇਹਨੂੰ ਐਕਸਪਲੇਨ ਕਰਦੇ ਹਾਂ ਇੱਕ ਵਾਰੀ ਕਿ ਆਪਣੇ ਜਿਹੜੇ ਕੈਨੇਡਾ ਦਾ ਸਿਸਟਮ ਹੈਗਾ ਤੁਸੀਂ ਸਿੱਧਾ ਕਿਸੇ ਸਾਈਕਾਇਟਰਿਸਟ ਕੋਲ ਨਹੀਂ ਜਾ ਸਕਦੇ ਉੱਥੇ ਜਾਣ ਲਈ ਤੁਹਾਨੂੰ ਫੈਮਿਲੀ ਡਾਕਟਰ ਦੇ ਥਰੂ ਪਹਿਲੇ ਰੈਫਰਲ ਲੈਣਾ ਪੈਂਦਾ ਐਂਡ ਉਹ ਯੂਜੂਅਲੀ ਤੁਹਾਡਾ ਬਿਫੋਰ ਦੇ ਵਿਲ ਰੈਫਰ ਦੇ ਵਿਲ ਮੇਕ ਸ਼ੋਰ ਕਿ ਤੁਹਾਡਾ ਜਿਹੜਾ ਬਾਕੀ ਬਲੱਡ ਵਰਕ ਸਾਰਾ ਠੀਕ ਹੈਗਾ ਯੂਰਿਨ ਐਨਾਲਿਸਿਸ ਜਾਂ ਤੁਹਾਡੇ ਜੇ ਕੋਈ ਵੀ ਹੋਰ ਲੈਟਸ ਸੇ ਜੇ ਮੈਡੀਕਲ ਕੰਡੀਸ਼ਨਸ ਹੈਗੇ ਜਿਨ੍ਹਾਂ ਕਰਕੇ ਤੁਹਾਨੂੰ ਇਦਾਂ ਦਾ ਡਿਸਆਰਡਰ ਲੱਗ ਰਿਹਾ ਤਾਂ
ਉਹ ਪਹਿਲੇ ਤੁਹਾਨੂੰ ਆਪਣੇ ਲੈਵਲ ਤੇ ਹੀ ਕੋਸ਼ਿਸ਼ ਕਰਨਗੇ ਕਿ ਉਹ ਉਧਰੋਂ ਦੀ ਦਵਾਈਆਂ ਦੇ ਨਾਲ ਠੀਕ ਹੋ ਜਾਏ, ਹੈ ਨਾ? Am I right? So, Dr. Sir, what percent of patients do not even need to get to a psychiatrist? Like ਉਹ ਆਪਣੇ ਫੈਮਿਲੀ ਉਹਦੇ ਤੇ ਹੀ ਟੇਕ ਕੇਅਰ ਹੋ ਸਕਦੇ ਨੇ, ਇਹਦਾ ਕੋਈ ਹੈਗਾ ਸਾਡੇ ਕੋਲ? I think ਮੈਂ ਕਈ ਜਿਹੜੇ ਹੈ ਨੇ ਫਰੈਂਡਸ ਹੈਗੇ ਨੇ ਜਿਹੜੇ ਫੈਮਿਲੀ ਡਾਕਟਰ ਨੇ ਉਹਨਾਂ ਨਾਲ ਗੱਲ ਕੀਤੀ ਹੈ, ਸੋ ਦੇ ਫਾਈਂਡ ਦੈਟ 50% ਜਿਹੜੇ ਪੇਸ਼ੈਂਟ ਦੇ ਕੈਨ ਮੈਨੇਜ ਦੈਮਸੈਲਵਸ, ਓਕੇ ਜੀ, ਈਦਰ ਯੂ ਨੋ ਬਾਈ ਰੂਲਿੰਗ ਆਊਟ ਕਿ ਕੋਈ ਉਹਨਾਂ ਨੂੰ ਮੈਡੀਕਲ ਕੰਡੀਸ਼ਨ ਹੈਗੀ ਹੈ ਜਾਂ ਅਗਰ ਡਿਪਰੈਸ਼ਨ ਮਾਈਲਡ ਜਾਂ ਮੋਡਰੇਟ ਹੈਗਾ ਤੇ ਕਈ ਫੈਮਿਲੀ ਡਾਕਟਰਸ ਫੀਲ ਵੈਰੀ ਕੰਫਰਟੇਬਲ ਕਿ ਮੈਂ ਮੈਡੀਸਿਨ ਸਟਾਰਟ ਕਰ ਸਕਦਾ, ਯੂ ਨੋ ਐਂਟੀ ਡਿਪਰੈਸੈਂਟ, ਉਹਨਾਂ ਨੂੰ ਨੌਲੇਜ ਹੁੰਦੀ ਹੈ ਜਿਹੜੀ ਦੇ ਆਰ ਵੈਲ ਟ੍ਰੇਨਡ, ਆਈ ਮੀਨ ਯੂ ਨੋ, ਠੀਕ ਹੈ, ਸੋ ਦੇ ਕੈਨ ਸਟਾਰਟ with the medication. और कई family doctors the offices ਦੇ actually social worker या psychotherapist available ਹੁੰਦੇ ਨੇ, so they can start medicine in the family doctor's office and they can refer to the social worker or counselor to see the patient as well, so then you don't need a psychiatrist. I think psychiatrist ਦਾ role ਤਾਂ ਹੁੰਦਾ ਕਿ ਉਹਨਾਂ ਨੇ 3 ਜਾਂ 4 different medicines try ਕੀਤੀਆਂ, they are not working, the person is not getting better ਜਾਂ ਕਾਫੀ severe depression ਹੁੰਦਾ, you know, like depression with psychosis या ਹੋਰ complications ਹੈਗੀਆਂ ਨੇ, then they will refer to us. Okay, so I think ਕਾਫੀ I think ਇਹ ਵੀ ਅੱਛੀ ਗੱਲ ਹੈਗੀ ਕਿ mostly ਤਕਰੀਬਨ 50% ਕੇਸਿਸ ਜਿਹੜੇ ਹੈਗੇ ਨੇ ਸਾਡੇ ਫੈਮਿਲੀ ਡਾਕਟਰ ਦੇ ਨਾਲ ਹੀ ਟੇਕ ਕੇਅਰ ਹੋ ਸਕਦੇ ਨੇ, ਤੇ ਉਹਨਾਂ ਨੂੰ ਵੀ ਪੂਰੀ ਇਹਦੀ ਕਾਫੀ ਨੌਲੇਜ ਹੁੰਦੀ ਹੈ ਡਿਪਰੈਸ਼ਨ ਤੋਂ ਰਿਲੇਟਡ, ਤੇ ਉਹ ਤੁਹਾਨੂੰ ਦਵਾਈਆਂ ਵੀ ਦੇ ਸਕਦੇ ਨੇ, ਤੇ ਆਈ ਗੈਸ ਜੇ ਉੱਥੇ ਪੋਸੀਬਿਲਿਟੀ ਹੋਏ ਤਾਂ ਤੁਹਾਨੂੰ ਸਾਈਕੋਥੈਰੇਪੀ ਜਾਂ ਸੋਸ਼ਲ ਵਰਕਰ ਜਾਂ ਹੋਰ ਜਿਹੜੀਆਂ ਥੈਰੇਪੀਜ਼ ਨੇ ਉਹਨਾਂ ਕੋਲ ਵੀ ਅੱਗੇ ਰੈਫਰ ਕਰ ਸਕਦੇ ਨੇ। ਸਿਰਫ ਜਿਹੜੀ ਹੈਗੀ ਸਰਟਨ ਪਰਸੈਂਟੇਜ ਜਿੱਥੇ ਜਿਹੜੇ ਸਿੰਪਟਮਸ ਨੇ ਡਿਪਰੈਸ਼ਨ ਦੇ ਬਹੁਤ ਜ਼ਿਆਦਾ ਸਿਵੀਅਰ ਨੇ ਜਾਂ ਉਹਨਾਂ ਨੂੰ ਹੀ ਸਾਈਕਾਇਟ੍ਰਿਸਟ ਕੋਲ ਆਈ ਗੈਸ ਰੈਫਰ ਕਰਨ ਦੀ ਲੋੜ ਹੁੰਦੀ ਹੈ, ਸੋ ਹਾਂਜੀ, ਸੋ ਆਈ ਥਿੰਕ you know which is pretty good ਕਿਉਂਕਿ ਆਪਾਂ ਨੂੰ ਫੈਮਿਲੀ ਡਾਕਟਰ ਤੋਂ ਕਾਫੀ ਹੈਲਪ ਮਿਲ ਸਕਦੀ ਹੈ, ਤੇ that is also I guess a symbol of hope that I think so, and because saves a lot of time. I know, I think ਇੱਕ ਚੀਜ਼ ਹੋਰ ਲੋਕਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਡਿਪਰੈਸ਼ਨ ਜਿਹੜਾ ਹੈਗਾ is one of the most treatable mental condition ਹੈਗੀ ਹੈ, you know. I think with all the treatments ਜਿਹੜੇ ਹੈਗੇ ਨੇ available, approximately 80% of the people can get better. Wow, that's I think a very good news ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਤਕਰੀਬਨ 80% ਜਿਹੜੇ ਲੋਕੀ ਹੈਗੇ ਨੇ ਜਿਹੜੇ ਡਿਪਰੈਸ਼ਨ ਨਾਲ ਡਾਇਗਨੋਸ ਹੁੰਦੇ ਨੇ, ਜੋ ਪ੍ਰੋਪਰ ਟ੍ਰੀਟਮੈਂਟ ਲੈਂਦੇ ਆ, ਥੈਰੇਪੀਜ਼ ਕਰਦੇ ਨੇ ਤੇ ਆਪਣੇ ਆਪ ਨਾਲ ਥੋੜਾ ਜਿਹਾ ਆਈ ਗੈਸ ਟਾਈਮ ਵੀ ਸਪੈਂਡ ਕਰਦੇ ਨੇ, ਤਾਂ ਤਕਰੀਬਨ 80% ਜਿਹੜੇ ਲੋਕੀ ਹੈਗੇ ਨੇ ਉਹਦੇ ਨਾਲ ਟ੍ਰੀਟ ਹੋ ਸਕਦੇ ਨੇ ਤੇ ਵਾਪਸ ਆਪਣੀ ਨਾਰਮਲ ਲਾਈਫ ਰਿਜ਼ਿਊਮ ਕਰ ਸਕਦੇ ਨੇ। ਬਿਲਕੁਲ। ਸੋ ਡਾਕਟਰ ਸਾਹਿਬ ਜਿਹੜੇ ਲੋਕੀ ਲੈਟਸ ਸੇ ਮੈਡੀਕੇਸ਼ਨ, ਕਿਉਂਕਿ ਆਈ ਨੋ ਕਿ ਮੇਰੇ ਲੋਕਾਂ ਨੂੰ ਮੈਡੀਕੇਸ਼ਨ ਦਾ ਬੜਾ ਹੁੰਦਾ ਕਿਉਂਕਿ ਹਰ ਦਵਾਈ ਦੇ ਨਾਲ ਸਾਈਡ ਇਫੈਕਟ ਵੀ ਹੁੰਦੇ ਨੇ, ਜਿਵੇਂ ਬਾਕੀ ਦਵਾਈਆਂ ਦੇ ਨਾਲ ਡਿਪਰੈਸ਼ਨ ਹੋ ਸਕਦੇ ਆ, ਇਸੇ ਤਰ੍ਹਾਂ ਡਿਪਰੈਸ਼ਨ ਦੀ ਦਵਾਈਆਂ ਦੇ ਨਾਲ ਵੀ ਹੋਰ ਸਾਈਡ ਇਫੈਕਟਸ ਹੋ ਸਕਦੇ ਨੇ। ਸੋ ਇਹਦੇ ਬਾਰੇ ਥੋੜਾ ਜਿਹਾ ਦੱਸੋ ਕਿ ਡਿਪਰੈਸ਼ਨ ਦੀਆਂ ਜਿਹੜੀਆਂ ਮੈਡੀਕੇਸ਼ਨਸ ਨੇ ਇਹਨਾਂ ਨਾਲ ਕੀ ਸਾਈਡ ਇਫੈਕਟਸ ਜਿਹੜੇ ਨੇ ਹੁੰਦੇ ਨੇ ਜਾਂ ਆਬਜ਼ਰਵ ਨੇ, ਜਾਂ ਜਿਹੜੇ ਫਾਰਮਾਸਿਊਟੀਕਲ ਕੰਪਨੀਜ਼ ਦੱਸਦੀਆਂ ਨੇ ਕਿ these could be some of the side effects? So I think ਅਸੀਂ ਜਿਹੜੀ ਚੋਇਸ ਹੁੰਦੀ ਹੈ ਜਿਹੜੀ ਮੈਡੀਸਨ ਦੀ, ਉਹ ਡਿਪੈਂਡ ਕਰਦੀ ਹੈ ਕਿ ਸਿੰਪਟਮਸ ਕੀ ਨੇ ਪ੍ਰੋਮੀਨੈਂਟ। ਅਗਰ ਕਿਸੇ ਨੂੰ ਐਂਗਜ਼ਾਇਟੀ ਜ਼ਿਆਦਾ ਹੈਗੀ ਡਿਪਰੈਸ਼ਨ ਦੇ ਨਾਲ, ਸੋ ਅਸੀਂ ਚੂਜ਼ ਕਰਾਂਗੇ ਕਿ ਡਿਫਰੈਂਟ ਤਰ੍ਹਾਂ ਦੀ ਮੈਡੀਸਿਨ। ਕਈ ਨੂੰ ਅਗਰ ਨੀਂਦ ਦੀ ਪ੍ਰੋਬਲਮ ਹੈ ਤੇ ਵਿਲ ਫਾਈਂਡ ਅ ਡਿਫਰੈਂਟ ਮੈਡੀਸਿਨ ਵਿਚ ਵਿਲ ਹੈਲਪ ਵਿਦ ਦਿਸ ਸਲੀਪ, ਯੂ ਨੋ। ਤੇ ਬਟ ਆਈ ਥਿੰਕ ਮੇਨ ਸਾਈਡ ਇਫੈਕਟ ਜਿਹੜੇ ਹੁੰਦੇ ਨੇ, ਆਈ ਫਾਈਂਡ ਓਵਰਆਲ ਅਗਰ ਤੁਸੀਂ ਐਂਟੀ ਡਿਪਰੈਸ਼ਨ ਦੀ ਗੱਲ ਕਰਦੇ ਹੋ ਤੇ ਮੋਸਟਲੀ ਗੈਸਟ੍ਰੋਇੰਟੈਸਟੀਨਲ ਸਿੰਪਟਮਸ, ਜਿਵੇਂ ਇਨੀਸ਼ੀਅਲੀ ਜੋ ਦਵਾਈ ਪਹਿਲੇ ਸ਼ੁਰੂ ਕਰਦੇ ਨੇ, ਆਈ ਥਿੰਕ ਉਹਦੇ ਨਾਲ ਨੋਜ਼ੀਆ ਹੋ ਸਕਦਾ ਜਾਂ ਵੋਮਿਟਿੰਗ ਵਗੈਰਾ, ਯੂ ਨੋ। ਸੋ ਵੀ ਰਿਕਮੈਂਡ ਕਿ ਟੇਕ ਇਟ ਵਿਦ ਫੂਡ, ਐਮਟੀ ਸਟਮਕ ਨਾ ਲਓ। ਐਂਡ ਬਾਕੀ ਹੋਰ ਜਿਹੜੇ ਸਾਈਡ ਇਫੈਕਟ ਹੈਗੇ ਨੇ, ਕਈ ਵਾਰੀ ਐਕਚੁਅਲੀ ਹੁੰਦਾ ਕਿ ਸੈਕਸ ਡਰਾਈਵ ਕੈਨ ਬੀ ਰਿਡਿਊਸਡ, ਜਸਟ ਟੈਂਪਰੇਰੀ ਐਕਚੁਅਲੀ ਆਈ ਫੀਲ, ਬਿਕੋਜ਼ 10 to 15% of people, ਕੋਈ ਜ਼ਿਆਦਾ ਨਹੀਂ ਹੈਗਾ ਕਿ ਐਵਰੀਬਡੀ ਵਿਲ ਹੈਵ ਦੈਟ ਸੇਮ ਪ੍ਰੋਬਲਮ। ਤੇ ਉਹਦੇ ਇਲਾਵਾ ਐਕਚੁਅਲੀ ਵੇਟ ਗੇਨ ਜਿਹੜਾ ਹੈਗਾ, ਉਹ ਆਈ ਥਿੰਕ ਲੌਂਗ ਟਰਮ ਯੂਜ਼ ਵਿੱਚ, ਯੂ ਨੋ, there is a slight weight gain. ਕਈ ਦਵਾਈਆਂ ਹੈਗੀਆਂ ਜਿਹੜੀਆਂ they don't cause any weight gain. So if somebody, ਕਈ ਵਾਰੀ ਪੇਸ਼ੈਂਟਸ ਆਉਂਦੇ ਨੇ ਮੈਨੂੰ ਕਹਿੰਦੇ ਨੇ ਕਿ I don't want a medicine ਜਿਹਦੇ ਨਾਲ weight gain ਹੋਏਗਾ, so we will select a medicine which does not cause weight gain. Okay. So ਇਸ ਤਰ੍ਹਾਂ ਦੀ ਹੈਗੀਆਂ ਜਿਹੜੀਆਂ ਐਂਟੀ ਡਿਪਰੈਸੈਂਟ ਜਿਹੜੀਆਂ actually do not cause weight gain, so we will use those, you know. Okay. So I guess it's good to know here कि ਜਿਹੜਾ ਹੈਗਾ depending on symptoms
ਜਿਹੜੀ ਦਵਾਈ ਹੈਗੀ ਆ ਉਹ ਤੁਹਾਡੇ ਲਈ ਰਿਕਮੈਂਡ ਕੀਤੀ ਜਾਂਦੀ ਹੈ ਬਾਈ ਡਾਕਟਰਸ ਔਰ ਸਾਈਕੈਟ੍ਰਿਸਟ ਡਿਪੈਂਡਿੰਗ ਔਨ ਤੁਸੀਂ ਕਿੰਨਾ ਫੁੱਲ ਟ੍ਰੀਟਮੈਂਟ ਲਈ ਗਏ ਹੋ। ਹਾਂਜੀ। ਤੇ ਇਹਨਾਂ ਦੇ ਕੁਝ ਸਾਈਡ ਇਫੈਕਟਸ ਹੋ ਸਕਦੇ ਆ, ਜਿਵੇਂ ਕਿ ਸੈਕਸ ਡਰਾਈਵ ਦਾ ਘਟਨਾ ਜਾਂ weight ਜਿਹੜਾ ਹੈਗਾ weight ਵੱਧ ਸਕਦਾ, ਪਰ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਇਸ ਤਰ੍ਹਾਂ ਦੀਆਂ ਵੀ ਦਵਾਈਆਂ ਹੈਗੀਆਂ ਜੇ ਕੋਈ ਪੇਸ਼ੈਂਟ ਚਾਹੇ ਵੀ ਜਿਨ੍ਹਾਂ ਦੇ ਨਾਲ weight gain ਨਾ ਹੋਏ, ਉਹ ਜਿਹੜੀਆਂ ਦਵਾਈਆਂ ਨੇ ਉਹ ਰਿਕਮੈਂਡ ਕਹਿ ਕੇ ਡਾਕਟਰ ਨੂੰ ਲੈ ਸਕਦੇ ਨੇ। ਹਾਂਜੀ। ਤੇ ਆਈ ਥਿੰਕ GI ਪ੍ਰੋਬਲਮ ਜਿਵੇਂ ਗੈਸਟ੍ਰੋਇੰਟੈਸਟੀਨਲ ਹਾਂਜੀ ਕਿ ਕਈ ਵਾਰੀ ਇਹ ਦਵਾਈਆਂ ਜਿਹੜੀਆਂ ਹੈਗੀਆਂ ਖਾਲੀ ਪੇਟ ਖਾਣ ਤੋਂ ਮਨਾ ਕੀਤਾ ਜਾਂਦਾ ਕਿਉਂਕਿ ਉਹਦੇ ਨਾਲ ਜਿਹੜੀ ਹੈਗੀ ਸਾਡੇ ਡਾਈਜੈਸਟਿਵ ਸਿਸਟਮ ਤੇ ਇਹਨਾਂ ਦਾ ਅਸਰ ਹੋ ਸਕਦਾ ਜੇ ਅਸੀਂ ਇਹਨਾਂ ਨੂੰ ਖਾਲੀ ਪੇਟ ਖਾਂਦੇ ਆ। ਦੈਟਸ ਰਾਈਟ। ਇਸ ਤੋਂ ਇਲਾਵਾ ਕੋਈ ਹੋਰ ਆਈ ਥਿੰਕ ਦ ਮੈਜੋਰਿਟੀ ਇਹੋ ਹੈਗੇ ਨੇ। ਆਈ ਥਿੰਕ ਬਟ ਵੀ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ ਰੂਟੀਨ ਬਲੱਡ ਵਰਕ ਵਗੈਰਾ once a year ਜ਼ਰੂਰ ਕਰਨਾ ਚਾਹੀਦਾ ਹੈ, or maybe twice a year at the most depending on ਅਗਰ ਕੋਈ ਹੋਰ ਮੈਡੀਕਲ ਕੰਡੀਸ਼ਨ ਹੈਗੀ ਆ, just to rule out ਕਿ ਕੋਈ everything is okay। ਇਹ ਡਾਕਟਰ ਸਾਹਿਬ ਡਿਪਰੈਸ਼ਨ ਲਈ ਵੀ ਕੋਈ ਬਲੱਡ ਵਰਕ 'ਚ ਵੀ ਆਉਂਦਾ ਜਾਂ ਕੋਈ ਹੋਰ ਵੀ ਇਸ ਤਰ੍ਹਾਂ ਦੇ ਕੋਈ ਇਹਦੇ ਟੈਸਟ ਹੈਗੇ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਹਾਂ ਇਹਨਾਂ ਨੂੰ ਡਿਪਰੈਸ਼ਨ ਹੈ ਜਾਂ ਨਹੀਂ ਹੈ? ਯਾ ਆਈ ਥਿੰਕ ਮੇਬੀ ਰਿਸਰਚ ਲੈਵਲ ਤੇ ਕੁਝ ਟੈਸਟ ਹੈਗੇ ਨੇ, ਬਟ ਆਈ ਥਿੰਕ ਅਸੀਂ ਰਿਕਮੈਂਡ ਇਸ ਵਾਸਤੇ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਨਾ ਕਈ ਵਾਰੀ ਫਾਲਸ ਪੋਜ਼ਿਟਿਵ ਔਰ ਫਾਲਸ ਨੈਗੇਟਿਵ ਹੁੰਦੇ ਨੇ, ਬਿਕਾਜ਼ ਜਿਹੜੇ ਟੈਸਟ ਹੈ ਸਪੈਸੀਫਿਕ ਨਹੀਂ ਹੈਗੇ। ਸੋ ਆਈ ਥਿੰਕ ਇਟ ਮੇ ਬੀ positive in some other conditions as well, so we don't recommend that, but I think in clinical research ਕਈ ਟੈਸਟ ਹੈਗੇ ਨੇ ਉਹਦੇ ਮੈਜਰ ਕਰਦੇ ਨੇ, ਜਿਵੇਂ cortisol levels ਹੋ ਗਿਆ ਜਾਂ dexamethasone suppression test ਵਗੈਰਾ ਹੈਗਾ। so I think ਉਹਦੇ ਨਾਲ they can identify ਕਿ ਕਿਹਨੂੰ ਹੈਗਾ ਜਾਂ ਕਿਹਨੂੰ ਨਹੀਂ ਹੈਗਾ, but there is no gold standard test ਜਿਹਨੂੰ ਅਸੀਂ ਕਹਿੰਦੇ ਹਾਂ ਉਹ ਨਹੀਂ available ਕਿ we can order for everybody with depression और पता लग जाए कि depression है या नहीं है, किस level पे exactly, yeah. we don't have that test, no। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਐਸਾ ਕੋਈ ਐਜ਼ ਆਫ ਰਾਈਟ ਨਾਓ ਕੋਈ ਇਸ ਤਰ੍ਹਾਂ ਦਾ ਕੋਈ 골ਡ ਸਟੈਂਡਰਡ ਟੈਸਟ ਨਹੀਂ ਹੈਗਾ। ਆਪਾਂ ਮੋਸਟਲੀ ਇਹ ਜਿਹੜੇ ਕੁਐਸਚਨਸ ਹੈਗੇ ਨੇ ਇਹਨਾਂ ਨੂੰ ਕਿਸ ਤਰ੍ਹਾਂ ਜਿਹੜੇ ਪੇਸ਼ੈਂਟਸ ਆਨਸਰ ਕਰ ਰਹੇ ਨੇ ਉਹਦੇ ਬੇਸ ਤੇ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੂੰ ਡਿਪਰੈਸ਼ਨ ਹੈਗਾ ਜਾਂ ਸਿਵੀਅਰ ਹੈਗਾ ਜਾਂ ਮਾਈਲਡ ਹੈਗਾ ਜਾਂ ਨਹੀਂ ਹੈਗਾ ਜਾਂ ਕਿੱਦਾਂ ਇਹਨਾਂ ਦੇ ਸਿੰਪਟਮਸ ਇੰਪਰੂਵ ਹੋ ਰਹੇ ਨੇ। ਹਾਂਜੀ ਬਿਲਕੁਲ। ਥੈਂਕ ਯੂ ਡਾਕਟਰ ਸਾਹਿਬ। ਆਈ ਥਿੰਕ ਕਾਫੀ ਜ਼ਿਆਦਾ ਤੁਸੀਂ ਅੱਛੀ ਨੌਲੇਜ ਤੇ ਇੱਥੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਐਂਡ ਡੀਅਰ ਜ਼ਿੰਦਗੀ ਪ੍ਰੋਗਰਾਮ ਸਾਡਾ ਜਿਹੜਾ ਮਕਸਦ ਹੈਗਾ ਇਹ ਹੈਗਾ ਕਿ ਤੁਹਾਡੇ ਸਾਰਿਆਂ ਲਈ ਇਹ ਇਨਫੋਰਮੇਸ਼ਨ ਅਸੀਂ ਲੈ ਕੇ ਆਈਏ ਤਾਂ ਕਿ ਸਾਨੂੰ ਆਪਣੇ ਲਈ ਵੀ ਇਸ ਚੀਜ਼ ਦੀ ਨੌਲੇਜ ਮਿਲ ਸਕੇ, ਅਸੀਂ ਸਿੱਖ ਸਕੀਏ ਕਿ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਵਿਚਾਰ ਕੇ ਦੇਖਣਾ ਵੀ ਹਾਂ ਮੈਨੂੰ ਇਹ 'ਚ ਕੋਈ ਸਿੰਪਟਮਸ ਤਾਂ ਨਹੀਂ ਹੈ, ਮੇਰਾ ਮਨ ਕਿਸ ਤਰ੍ਹਾਂ ਫੀਲ ਕਰ ਰਿਹਾ ਹੈ, ਮੇਰੀ ਨੀਂਦ ਕਿਸ ਤਰ੍ਹਾਂ ਹੋ ਰਹੀ ਹੈ ਰੋਜ਼, ਮੇਰਾ ਖਾਣ ਦਾ ਦਿਲ ਕਿਸ ਤਰ੍ਹਾਂ ਕਰ ਰਿਹਾ ਹੈ। ਆਈ ਥਿੰਕ ਬਹੁਤ ਹੀ ਸਿੰਪਲ ਟੈਸਟ ਨੇ ਜੇ ਦੇਖਿਆ ਜਾਏ ਤਾਂ ਅਸੀਂ ਆਪਣੇ ਆਪ ਨੂੰ ਰੋਜ਼ ਹੀ ਦੇਖ ਸਕਦੇ ਹਾਂ ਕਿ ਵੀ ਮੇਰਾ ਖਾਣ ਪਾਣ ਤੇ ਕਿੱਦਾਂ ਮੇਰਾ ਧਿਆਨ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਕੰਮ ਦੇ ਵਿੱਚ। ਸੋ ਆਈ ਥਿੰਕ ਬੜੇ ਬੇਸਿਕ ਟੈਸਟ ਨੇ ਕਿ ਕੋਈ ਵੀ ਪਰਸਨ ਜੇ ਆਪ ਵੀ ਘਰ ਆਪਣੇ ਆਪ ਨੂੰ ਦੇਖਣਾ ਚਾਹੇ ਕਿ am I healthy, is ਮੇਰਾ ਮਨ ਠੀਕ ਹੈ, ਮੇਰੀ ਬੋਡੀ ਠੀਕ ਹੈ। ਆਈ ਥਿੰਕ ਬੜਾ ਸਿੰਪਲ ਆਪਣੇ ਆਪ ਨੂੰ ਹੈਗਾ, ਆਪਾਂ 7-8 ਸਵਾਲ ਰੋਜ਼ ਕਰਕੇ ਦੇਖ ਸਕਦੇ ਕਿ ਮੇਰੇ ਥਾਟਸ ਕਿਸ ਤਰ੍ਹਾਂ ਦੇ ਆ ਰਹੇ ਨੇ ਜਾਂ ਮੇਰੀ ਫੀਲਿੰਗਸ ਕਿਸ ਤਰ੍ਹਾਂ ਦੀਆਂ ਹੋ ਰਹੀਆਂ ਨੇ। ਐਗਜ਼ੈਕਟਲੀ ਯਾ So, thank you so much, Dr. Sahab. I think that is a lot of information ਜੋ ਤੁਸੀਂ ਸਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਇਨਫੋਰਮੇਸ਼ਨ ਨੂੰ ਟਾਈਮ ਲੈ ਕੇ ਸਮਝੋਗੇ ਤੇ ਕਿਸ ਤਰ੍ਹਾਂ ਇਹਨੂੰ ਆਪਣੇ ਆਪ ਨੂੰ ਹੈਲਥੀ ਰੱਖਣ ਲਈ ਯੂਜ਼ ਕਰ ਸਕਦੇ ਹਾਂ ਉਹਦੇ ਤੇ ਵੀ ਧਿਆਨ ਦਿਓਗੇ ਤੇ ਅਸੀਂ ਇਹ ਸਾਰਿਆਂ ਲਈ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਹਾਂਜੀ ਯਾ ਵੀ I think we want actually everybody to stay healthy, but I think ਤੁਸੀਂ ਬਿਲਕੁਲ ਠੀਕ ਕਿਹਾ ਕਿ self care ਆਪਣੇ ਆਪ ਨੂੰ actually look after, you have to look after your own body and your mind and I think that's very important and avoid ਕਰੋ ਕਈ ਚੀਜ਼ਾਂ ਜਿਹੜੀ ਸਾਡੇ ਵਾਸਤੇ harmful ਹੈਗੀਆਂ we should avoid, ਜਿਵੇਂ alcohol ਤੁਸੀਂ mention ਕੀਤਾ I think that's very important to avoid that or not to go overboard I guess ਇਹ ਦੋਵੇਂ ਚੀਜ਼ਾਂ ਨੇ ਕਿ ਜਿਹੜੀ ਚੀਜ਼ ਮੈਨੂੰ ਮੇਰੀ ਹੈਲਥ ਨੂੰ ਜਾਂ ਫਿਜ਼ੀਕਲੀ ਜਾਂ ਮੈਂਟਲੀ ਨਹੀਂ ਸਪੋਰਟ ਕਰ ਰਹੀ ਉਹਨੂੰ ਜਿਵੇਂ ਆਪਣੇ ਜੀਵਨ ਤੋਂ ਘਟਾ ਸਕਦੇ ਹਾਂ ਜਾਂ ਕੱਢ ਸਕਦੇ ਹਾਂ ਤੇ ਜਿਹੜੀ ਚੀਜ਼ ਸਪੋਰਟ ਕਰ ਰਹੀ ਹੈ ਚਾਹੇ ਉਹ ਜਿਮ ਹੈ, ਚਾਹੇ ਉਹ ਮੈਡੀਟੇਸ਼ਨ ਹੈ, ਚਾਹੇ ਮਾਈਂਡਫੁਲਨੈਸ ਹੈ, ਚਾਹੇ ਉਹ ਵਾਕ ਹੈ, ਚਾਹੇ ਉਹ ਕਿਤੇ ਯੋਗਾ ਹੈ, ਚਾਹੇ ਉਹ ਕਿਤੇ ਟੈਂਪਲ ਗੁਰਦੁਆਰੇ ਜਾਣਾ ਹੈਗਾ
जो भी ਤੁਹਾਡੇ ਲਈ ਕੰਮ ਕਰ ਰਿਹਾ, ਚਾਹੇ ਉਹ ਆਪਣੇ ਕਿਸੇ ਅੱਛੇ ਦੋਸਤ ਨਾਲ ਜਾਂ ਗੱਲਬਾਤ ਕਰਨਾ, ਚਾਹੇ ਉਹ ਕਿਸੇ ਅੱਛੀ ਕਿਤਾਬ ਨੂੰ ਪੜ੍ਹਨਾ, ਯੂ نو ਜੋ ਵੀ ਤੁਹਾਨੂੰ ਸਪੋਰਟ ਕਰ ਰਿਹਾ, ਥੋੜਾ ਜਿਹਾ ਆਪਣੀ ਸੈਲਫ ਕੇਅਰ ਵੱਲ ਧਿਆਨ ਦੇਣਾ, ਆਈ ਥਿੰਕ ਇਟਸ very important, very ਹਾਂਜੀ ਬਹੁਤ ਇੰਪੋਰਟੈਂਟ ਹੈਗਾ, ਸਪੈਸ਼ਲੀ ਸੋਸ਼ਲਾਈਜ਼ਿੰਗ, ਯੂ نو ਤੁਸੀਂ ਮੈਂਸ਼ਨ ਕੀਤਾ, ਇਟਸ ਵੈਰੀ ਇੰਪੋਰਟੈਂਟ ਸੋਸ਼ਲਾਈਜ਼ਿੰਗ। ਹਾਂਜੀ ਬਿਲਕੁਲ ਸੋਸ਼ਲਾਈਜ਼ਿੰਗ, ਯੂ نو ਜੇ ਤੁਹਾਡੇ ਕੋਈ ਅੱਛੇ ਦੋਸਤ ਨੇ ਜਾਂ ਜਿਨ੍ਹਾਂ ਨਾਲ ਤੁਸੀਂ ਇੰਜੋਏ ਕਰਦੇ ਹੋ, ਜ਼ਰੂਰ ਅੱਛੀਆਂ ਗੱਲਾਂ ਕਰਦੇ ਹੋਏ ਥੋੜਾ ਟਾਈਮ ਕੱਢਣਾ। ਇਵਨ ਅੱਜ ਕੱਲ੍ਹ ਤਾਂ YouTube ਤੇ ਇੰਨਾ ਸਾਰਾ ਕੁਝ ਇਨਫੋਰਮੇਸ਼ਨ ਹੈ, ਬਟ ਆਫ ਕੋਰਸ ਆਈ ਮੀਨ ਟਾਕਿੰਗ ਟੂ ਸਮਵਨ ਇਨ ਪਰਸਨ ਇਜ਼ always better। ਡਾਕਟਰ ਸਾਹਿਬ, ਆਈ ਗੈਸ ਪ੍ਰੋਗਰਾਮ ਖਤਮ ਕਰਨ ਤੋਂ ਪਹਿਲੇ ਕੋਈ ਹੋਰ ਤੁਸੀਂ ਐਡ ਕਰਨਾ ਚਾਹੋਗੇ ਅੱਜ ਦੇ ਇਸ ਐਪੀਸੋਡ? ਨਹੀਂ, ਆਈ ਥਿੰਕ ਮੈਂ ਕਹਿਣਾ ਚਾਹੁੰਦਾ ਕਿ ਆਈ ਥਿੰਕ ਡਿਪਰੈਸ਼ਨ ਜਿਹੜਾ ਹੈਗਾ, ਆਈ ਥਿੰਕ ਵੀ ਹੈਵ ਟੂ ਬੀ ਹੋਪਫੁਲ ਅਬਾਊਟ ਦੀ ਆਊਟਕਮ। ਅਗਰ ਯੂ ਨੋ ਲੋਕੀ ਇਹਨੂੰ ਆਈ ਥਿੰਕ ਦੇ ਡੋਂਟ ਨੈਗਲੈਕਟ ਇਟ, ਐਂਡ ਜਦੋਂ ਵੀ ਉਹਨਾਂ ਨੂੰ ਲੱਗੇ ਕਿ ਔਰ ਉਹਨਾਂ ਦੇ ਫੈਮਿਲੀ ਮੈਂਬਰਸ ਕਿਸੇ ਨੇ ਰਿਕਮੈਂਡ ਕੀਤਾ ਕਿ symptom life is not going well, they have to take it seriously and you know help agar accept kar len, I think the outcome can be very hopeful, you know। I think बहुत ही ਜ਼ਰੂਰੀ ਪੁਆਇੰਟ ਹੈ ਕਿ ਜੇ ਆਪਾਂ ਇਹਨੂੰ ਟਾਈਮ ਸਿਰ, ਜੇ ਸਾਨੂੰ ਲੱਗ ਰਿਹਾ ਕਿ ਸਾਡੀ ਸਿਹਤ ਦੇ ਵਿੱਚ ਕੋਈ ਇਹੋ ਜਿਹੇ ਸਿੰਪਟਮਸ ਆ ਰਹੇ ਨੇ, ਤਾਂ ਅਸੀਂ ਥੋੜਾ ਜਿਹਾ ਸਮਾਂ ਕੱਢ ਕੇ ਉਹਨਾਂ ਵੱਲ ਧਿਆਨ ਜ਼ਰੂਰ ਦਈਏ। ਆਈ ਨੋ ਕਿ ਲਾਈਫ ਬਿਜ਼ੀ ਹੈ ਐਂਡ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ, ਬਟ ਜਸਟ ਨੋ ਦੈਟ ਯੂ ਆਰ ਐਟ ਦ ਸੈਂਟਰ, ਕਿਉਂਕਿ ਜੇ ਸਿਹਤ ਠੀਕ ਹੋਏਗੀ ਤਾਂ ਸਭ ਕੁਝ ਹੀ ਠੀਕ ਹੋਏਗਾ, ਰਾਈਟ? ਕਿਉਂਕਿ ਉਨੇ ਹੀ ਅਸੀਂ ਫਿਜ਼ੀਕਲੀ ਤੇ ਮੈਂਟਲੀ ਵੈਲ ਹੋਵਾਂਗੇ ਸਿਚੁਏਸ਼ਨਸ ਨੂੰ ਹੈਂਡਲ ਕਰਨ ਲਈ। ਬਿਲਕੁਲ, ਯਾ। ਸੋ ਪ੍ਰੋਗਰਾਮ ਖਤਮ ਕਰਨ ਤੋਂ ਪਹਿਲੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਥੈਂਕ ਯੂ ਕਿ ਤੁਸੀਂ ਆ ਕੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ, ਐਂਡ ਤੁਸੀਂ ਸਾਰੇ ਇੰਨੇ ਪਿਆਰ ਨਾਲ ਸਾਡੇ ਪ੍ਰੋਗਰਾਮ ਨੂੰ ਸੁਣਦੇ ਹੋ, ਸਾਨੂੰ ਅੱਛੀ ਆਪਣੀ ਫੀਡਬੈਕ ਸਾਡੇ ਨਾਲ ਸ਼ੇਅਰ ਕਰ ਰਹੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੇ ਪ੍ਰੋਗਰਾਮ ਨੂੰ ਦੇਖਦੇ ਰਹੋ, ਡੀਅਰ ਜ਼ਿੰਦਗੀ, ਤੇ ਹੱਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।